विजय सांपला का ही वेख लो तुम हम टिकट उस वे ट्विटर हैंडल तो उन्हें चौंकी का शब्द भी कहा टिकट नहीं मिली तो लोगों के मुद्दों का इन्हों कोई ख्याल नहीं आपके मतलब ही बाकी अपने बठिंडा सीट तो ही हूँ वेखो कि होरां नूं होर आउंदी इन्ने नूं नगोर आउंदी इस तों विजय सांपला उन्होंने ने चौकीदार भी ला के ठा मारिया इन्ने क चौकीदार ने यह हुण जिस तरह अडवाणी होरां दी सुषमा स्वराज जां इह लोक हाशी ते जाई जा रहे ने विजय सांपला वर्गा केंद्रीय वजीर टिकट लई तड़फ रहा सो ये हालात ने इन्हां दे इन्हां नूं टिकट जां अपने अगे नाल मतलब है पार्टी नाल भी ये लोग वफादारी फिर नहीं करते सो बीजेपी दे विच इह है इह पता नहीं किहदी टिकट कट दे अडवाणी वर्गा लोह पुरश मोम बनाता दो तीन सीटां ते बड़ा दिलचस्प मुकाबला रहेगा सुखबीर बादल दी सीट ते बीबी खालड़ा दी सीट ते नाल नाल बठिंडा सीट इन्हां सीटां ते तां सट्टा सुट्टा भी लगेगा स्टोरी उदों ही आ जांदे आ लैके कि कौन जित रहा ते किते ना किते पटियाला तो भी चर्चा च रहेगी पर पटियाला च इह है ना कि कांग्रसी ही कैप्टन साहब नूं दवाई देना चाहुंदे ने कांग्रसी किते ना किते कहिंदे आ वी इस वारी कैप्टन साहब नूं असीं दवाई देनी है कांग्रसियां दे भी जिहड़े कैंडीडेट ने भावें मदन लाल जलालपुर होवे हरदयाल सिंह कंबोज होवे ये पेट वर्कर ने कांग्रेस दे श्रीमती परनीत कौर दे ये दोनों नेता भी उन्ने सरगर्म नहीं है राजा बड़ेंग नूं एक आस लैके आया मेरी जिहड़ी सोच है मैनू नहीं पता किसे ने सहमत होना कि नहीं जे राजा बड़ेंग इत्थों जित जाए उहदी वाइफ नूं पिछली सीट जिहड़ी खाली होनी उन्होंने उत्थों इलैक्शन लड़ा देना क्योंकि जिद्दां इह जोड़ी आ सिमरत सुखबीर बादल होनी सिद्धू होनी अमरिंदर सिंह होनी फिर बादल की जोड़ी वो भी जोड़ी बनानी चाहता अपनी जो साड़ी भी जोड़ी बन जाए क्योंकि हम ये जोड़िया जोड़िया का रवाज चलना जी सारे ने अपन अपनी वाइफा पिछे लिया शुरू कर देना। हैलो ग्लोबल पंजाब प्रोग्राम के दानिशवान दर्शकों का इस प्रोग्राम के परमिंदर सिंह टिवाणा वालों स्वागत सत श्री अकाल सलाम नमस्कार आदाब ग्लोबल पंजाब टैलीविजन अमेरिका चैनल पंजाबी टीवी कैनेडा और इंडिया के इस वक्त एयरटेल डिश के चैनल नंबर 565 के जरिए आप जी इस प्रोग्राम के नाल जुड़े हो। यह प्रोग्राम भारतीय समय मुताबक मंगलवार तो शनिवार सवेरे 6 बजे तो लैके 7 बजे तक ऑनर होंदा है। इस प्रोग्राम दे विच वख-वख मुद्दयां ते गलबात होंदी है। अज की अपनी गलबात है कि जिस तरह पंजाब दीआं इह सीटां ते रहिंदे उम्मीदवार ऐलान दित्ते गए ने बठिंडा तो अकाली दल ने हरसिमरत बादल ते फिरोजपुर तो उन्हां दे पति सुखबीर सिंह बादल नूं ऐलानिया गया ते उधरों भाजपा ने अपनियां दो सीटां ते जिहड़े उम्मीदवार ऐलाने ने उहनां 'च वी लोगां दी काफ़ी दिलचस्पी है। बॉलीवुड अदाकार धर्मेंद्र दे पुत्तर सनी देओल नूं है जिहड़ा गुरदासपुर लोकसभा सीट तो बीजेपी ने उतारिया है जिहड़ी कि पहले सीट बॉलीवुड के खाते दे विच सी विनोद खन्ना की मौत तो बाद कविता खन्ना दावेदार सी सलारिया दावेदार सी पर विचला रस्ता कढ़दे सनी देओल नूं भाजपा ज्वाइन करा के गुरदासपुर तो उतार दिता गया ते नाल नाल हुशियारपुर तो सोम प्रकाश साबका IAS अधिकारी MLA ने जिहड़े उन्हां नूं बीजेपी ने उतारिया है जिस दे विरोध दे विच विजय सांपला जो केंद्रीय मंत्री ने भाजपा दे उन्होंने ट्वीट किया कि ये तो भाजपा ने गऊ हत्या कर दिती है। गऊ हत्या एक बड़ा अपराध है हिंदुत्व की नज़र दे विच जिहड़ा एक बीजेपी के नेता ने दोष बीजेपी पर लाया है तो उसने अपना कसूर पूछा कि मेरी टिकट कट के क्यों सोम प्रकाश नूं हुशियारपुर तो उम्मीदवार बीजेपी ने ऐलानिया। सो इस तरह के हालात बन रहे ने गऊ हत्या वर्गे दोष भाजपा दे ही केंद्रीय वजीर भाजपा हाईकमांड ते लगा रहे हैं। इस दौरान मुकाबला दिलचस्प होगा जलालाबाद का जलवा देखने वाला होगा। सुखबीर बादल के खिलाफ चोण लड़ रहे घुबाया ने ऐलान किया 25-30 साल तो यह सीट लगातार अकाली दल के खेमे च रही है तो जुरा सिंह मान परिवार इस सीट तो जितता रहा उस तो बाद मुंड सिंह फलियां वाला फिरोजपुर तो जिते ने तो ध्यान सिंह मंड भी एक बार आजाद तौर पर जिते ने 99 दे विच ते हुण घुबाया जिहड़े ने उन्हां अजमाया कांग्रेस ने हालांकि घुबाया दे किरदार ते निजी गल्लां उठियां सन कुछ फिल्म आईयां सन जिस तरह सुच्चा सिंह लंघा दी आई सी जिहड़े अकालियां लई प्रचार कर रहे ने। इस दौरान सुखबीर बादल का यह सीट ते उम्मीदवार बनना है तुहानूं की लगता है कि बलदी दे बूथे हथ पाया जां अकाली दल दो सीटां कढेगा क्योंकि हरसिमरत बठिंडा तो भी चोण दे विच काफ़ी सरगर्म हो रही है क्योंकि मनप्रीत बादल स्ट्रोंग उम्मीदवार से गिदड़वाहा तो राजा वड़ेंग नूं जो उतारिया गया बठिंडा सीट ते वो उन्ना मजबूत नहीं जिन्ना मनप्रीत सी
पर मनप्रीत ने जड़ा इस सीट तो चोण लड़ना मुनकर कर दिता सी। हालांकि भाबो राणी हरसिमरत ने उन्होंने सीधी चुनौती दिती सी कि आ वही द्योरा इस बारी तू लड़ ला चोण, उदों तो कहिंदा सी सरकार अकालियां दी इस करके मैं हार गया, हुण तो सरकार भी अपनी। खैर ये जिहड़े चारे उम्मीदवार ऐलाने गए ने, सुखबीर बादल ने किस तरह अकाली दल का जिहड़ा डैमेज कंट्रोल करन दी कोशिश दे विच अपने आप नूं उम्मीदवार बनाया, क्योंकि पार्टी दे उत्ते भारी संकट है, एमरजेंसी है बेअदबी कांड जां होरनां मामलियां च। तो उस दौरान इन चोणां ते ऐलाने उम्मीदवार खास करके सनी देओल दा की सीन सनैरियो रहेगा, क्योंकि लगता है कि दारा सिंह बिना वीजे तो पाकिस्तान जाएगा नलका पट के, क्योंकि इस तरह की नलका स्ट्राइक की भी जरूरत भाजपा नूं हैगी है। तो निर्विरोध जित भी सकता है, क्योंकि सुनील जाखड़ का कांग्रेस भी विरोध कर रही है, प्रताप सिंह बाजवा खेमा भी सुनील जाखड़ का विरोध गुरदासपुर तो अंदरूनी तौर पर करनगे। इस बारे तुहाडा नज़रिया जानने दे वास्ते ग्लोबल पंजाब का जिहड़ा इंडिया स्टूडियो का पटियाले का नंबर है 0175-5156, पटियाला का नंबर है, तो अमेरिका का अपना नंबर है 202-301-2785। स्वागत जी, सत श्री अकाल, तुसीं आउणे रहो। सत श्री अकाल जी। हैलो जी, आवाज थोड़ी टुट रही है तुहाडी। हैलो, माफ़ी चाहवागा, अगले कॉलर वाल वध्या, तुसी दोबारा ट्राई करो, फोन दे विच कोई दिक्कत है तुहाडे, अगली लाइन आपां लवांगे। फोन नंबर 0175-5156 ते आपदा स्वागत, तुसी आने रहो जी। टीवी दी आवाज प्लीज घटा दिया करो जी। हैलो भाईजान, टीवी दी आवाज बंद कर दिओ, तुसी रोजाना जुड़न वाले कॉलर हो, तुहाडे तो इस तरह की कोताही नाकाबले बर्दाश्त कही जाएगी। सो क्योंकि किन्ने जिहड़े स्रोते ने उन्होंने डिस्टर्बेंस होंदी है, तुसी रिपीट इस प्रोग्राम दा चैनल पंजाबी दे यूट्यूब पेज ते कदे भी सुन सकते हो। सो कोशिश करया करो, जदों लाइन मिल गई तां टीवी नूं हौली कर दिया करो, अजकल तो रिमोट सिस्टम है, तुसी आने रहो जी। पर रिमोट कई बार ना न्याणे सुट सुट दिंदे आ, कई बार तो मंजे दे पावे नाल मार मार के चलाउणा पैंदा, कहानी घर घर दी। रिमोट नाल माड़ी बहुत हुंदी वैसे, जिवें मातड़ बंदे नाल हुंदी, अद्धे क बटन होंदे आ, कोई अद्धे क बटन न्याणे चब जांदे आ, फिर वह दब दब के ना पेन मार मार के चलाउणे पैंदे आ। सो इस करके रिमोट दे जमाने च रिमोट नूं थोड़ा जिहा रिमोट ही रखिया करो, पर कीता की जावे, असीं पंजाबियां दे हत्थ नहीं ना टिकदे। तुसीं आने रहो जी। सत श्री अकाल जी। मैं बलवीर सिंह कंडी इलाके तो बोलदा जी। हाँ जी बलवीर सिंह जी, किवें आ सीन सनैरियो, नवे उम्मीदवार फाइनल हो गए ने तकरीबन। देखो जी, सुनील जाखड़ दा राती नींद नहीं आई होनी जी। हाँ, उम्मीदवार तो स्ट्रांग है। हाँ जी, क्योंकि सुनील जाखड़, हाँ जी हाँ जी, मैं जी बलवीर सिंह कंडी इलाके तो बोलदा। हाँ जी हाँ जी, बोलो जी, तुसी बोली जा रहे हो, अपनी गल करो अगली जी जी। हाँ जी, मैं इहदा कहना है कि ਰਾਤੀ ਸੁਨੀਲ ਜਾਖੜ ਨੀਂਦ ਨਹੀਂ ਆਈ ਹੋਣੀ, ਕਿਉਂਕਿ ਸੁਨੀਲ ਤੇ ਉੱਥੇ ਆਪਣੇ ਸੰਨੀ ਦਿਓਲ ਖੜਾ ਹੋ ਗਿਆ ਗੁਰਦਾਸਪੁਰ ਤੋਂ ਜੀ। ਪਰ ਇਹ ਸੰਨੀ ਦਿਓਲ ਖੜਾ ਹੋਣ ਨਾਲ ਬਹੁਤ ਕਾਂਗਰਸ ਨੂੰ ਲਾਸ ਹੋਗਾ, ਹੁਸ਼ਿਆਰਪੁਰ ਦੀ ਜੋ ਗੁਰਦਾਸਪੁਰ ਦੀ ਸੀਟ ਹੈ ਉਹ ਬੀਜੇਪੀ ਦੀ ਹੱਥ 'ਚ ਹੋਊਗੀ। ਮਿਹਰਬਾਨੀ, ਥੈਂਕ ਯੂ ਜੀ। क्योंकि देखो बहुते विवाद नहीं है, हालांकि भाजपा का अपना, पर लोग कई बार ना सजरा लिपया वेखते हैं, 2.5 किलो का हथ है जी। सो इस तरह के डायलॉग ने, हालांकि सनी देओल ते कोई बहुते निजी विवाद भी नहीं उन्होंने परसनैलिटी तो लोगों के पंजाबियों के। सो उस दौरान सुनील जाखड़ ते कई विवाद भी ने, जिस तरह उन्होंने पिता नाल संबंधित कुछ विवाद ने, सिख समाज के सेंटीमेंट्स ने, वह भी एक कारण है। पर दूसरा कांग्रेस का भी एक जिहड़ा ग्रुप है वह सुनील जाखड़ लई मुश्किल पैदा करेगा, यह भी कारण है। सो सुनील जाखड़ के चेहरे दीआं हवाइयां भी दसदियां सी, सनी देओल ने जदों ज्वाइन किया वह क्लीयर ही सीगा, स्पष्ट ही सी कि वह गुरदासपुर तो उम्मीदवार होणगे। पहला धर्मेंद्र भी बीकानेर तो बीजेपी का उम्मीदवार बनया सी, जितया सी, तुसीं आने रहो जी। हालांकि इन सियासतदानों की कारगुजारी कोई बहुती अच्छी नहीं रहिंदी, जिहड़े इस तरह के सिनेमा टाइप आउंदे ने भावें उह क्रिकेटर होण, पर नवजोत सिंह सिद्धू ने सियासत दे विच आ के सरगर्मी बहुत ज़्यादा दिखाई है, खास करके पंजाब वजारत दे विच आ के, बतौर MP तो बहुता सरगर्म नहीं रहा। ਤੁਸੀਂ ਆਉਣਾ ਰਹੋ ਜੀ। ਹੈਲੋ, ਹਾਂਜੀ ਟਵਾਣਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਕਰਾਉਣਾ ਜੀ ਗੱਲ ਆ ਜਿਹੜਾ ਵਿਜੇ ਸਾਵਲਾ ਨੂੰ ਕੱਢਿਆ ਨਾ ਮੋਦੀ ਨੇ ਪਰੇ ਕੀਤਾ ਇਹ ਜਿਹੜਾ ਸੁਮੇਲ ਮਾਲਕ ਆ ਜਿਹੜਾ ਅੰਮ੍ਰਿਤਸਰ ਵਾਲਾ ਉਹਨੇ ਇਹ ਕੰਮ ਕਰਵਾਇਆ ਆ ਉਹ ਤਾਂ ਆਪ ਦੋ ਵਾਰੀ ਕੌਂਸਲਰ ਦੀ ਸੀਟ ਨਹੀਂ ਜਿੱਤ ਸਕਿਆ ਉਹਨੇ ਇਹ ਜਿਹੜਾ ਗਊ ਹੱਤਿਆ ਕਹਿ ਦਿੱਤਾ ਕਰਦਾ ਗਊ ਹੱਤਿਆ ਇਹਨਾਂ ਦੇ ਜਿਹੜੇ ਗੁੰਡੇ ਰੱਖੇ ਆ ਉਹ ਕਰਦੇ ਆ ਦੂਸਰਿਆਂ ਦੇ ਉੱਪਰ ਲਾਉਂਦੇ ਆ ਉਹਦੇ ਨਾਲ ਤਾਂ ਹੀ ਮੁਸਲਮਾਨਾਂ ਦਾ ਮਾਰ ਘਾਟ ਹੁੰਦੀ ਆ ਜ਼ਿਆਦਾ ਗਲਤਾਂ ਉੱਪਰ ਤਾਂ ਹੀ ਅਟੈਕ ਕਰਦੇ ਆ ਰਹਿ ਗਈ ਗੱਲ ਰਾਜਾ ਬੜਿੰਗ ਦੀ ਉਹਨੂੰ ਇੰਨਾ ਸੀਰੀਅਸ ਨਹੀਂ ਲੈਣਾ ਚਾਹੀਦਾ ਆਪਣੇ ਸੁਖਪਾਲ ਖਹਿਰਾ ਨੂੰ ਕਿ ਰਾਜਾ ਬੜਿੰਗ ਨੂੰ ਉਹਨੂੰ ਅਕਲ ਨਹੀਂ ਆ ਗੱਲ ਕਰਨੀ ਮੰਤਰੀ ਐਮ ਐਲ ਏ ਜ਼ਰੂਰ ਆ ਨਾ ਤਾਂ ਉਹਨੂੰ ਇੰਨਾ ਪੜ੍ਹਿਆ ਲਿਖਿਆ ਨਾ ਉਹ ਇੰਨੀ ਗੱਲ ਕਰ ਇੱਕ ਹੁਣ ਪੜ੍ਹਿਆ ਵੀ ਇਹ ਗੱਲਾਂ ਕਰਦਾ ਹੈ ਕਿਉਂ ਜਗਮੀਤ ਬਰਾੜ ਦਾ ਉਹ ਡਰਾਈਵਰ ਹੀ ਹੁੰਦਾ ਸੀ ਉਹਦੇ ਤੋਂ ਚਲੋ ਉਹਨੂੰ ਹੁਣ ਵਾਲੀ ਸਰਪੰਚੀ ਤਾਂ ਨਹੀਂ ਮਿਲੀ ਆਪਣੇ ਅੱਜ ਤੱਕ ਲੋਕਾਂ ਦੇ ਜਾ ਕੇ ਗਰੀਬਾਂ ਦੇ ਘਰ ਉਹ ਰਹਿੰਦਾ ਰਾਤ ਵੀ ਮੈਂ ਵੀ ਗਰੀਬਾਂ ਦਾ ਉਹ 15-20 ਚੁਣ ਕੇ ਗਰੀਬ ਘਰ ਆਪਣੇ ਉਹ ਜਿਹੜਾ ਦਾਦੇ ਦੀ ਹਵੇਲੀ ਆ ਉਹਦੀਆਂ ਇੱਟਾਂ ਭਰਨ ਡਈਆਂ ਉਹ ਚ ਰੱਖ ਲਵੇ ਜਾਂ ਆਪਣੇ ਘਰ ਰੱਖ ਲਵੇ ਇਹ ਜਿੰਨਾ ਵੀ ਐਕਟੀ ਹਿਸਾਬ ਕਿਤਾਬ ਆ ਸਾਰਾ ਕੈਪਟਨ ਨੇ ਭੇਜਿਆ ਉਹਨੂੰ ਆਪ ਵੀ ਉੱਥੋਂ ਸੁਖਬੀਰ ਬਾਦਲ ਦੇ ਘਰ ਵਾਲੀ ਜਿੱਤੇ ਉਹਨਾਂ ਨੇ ਘੁਆਏ ਨੂੰ ਹਰਾਇਆ ਤਾਂ ਕਰਕੇ ਸੁਖਬੀਰ ਨੂੰ ਉੱਥੇ ਭੇਜਿਆ ਥੈਂਕ ਯੂ ਦੇਖੋ ਉਧਰ ਬੀਬੀ ਹਰਸਿਮਰਤ ਕੌਰ ਬਾਦਲ ਬਾਰੇ ਪਿਛਲੇ ਦਿਨ ਇੱਕ ਨੇਤਾ ਨੇ ਤਾਰੀਫ ਕੀਤੀ ਕਿ ਬੀਬੀ ਹਰਸਿਮਰਤ ਤਾਂ ਸਿਰ ਤੋਂ ਚੁੰਨੀ ਨਹੀਂ ਲੈਣ ਦਿੰਦੇ ਮਤਲਬ ਇੱਦਾਂ ਦੀ ਜਿਹੜਾ ਕ੍ਰਾਈਟੇਰੀਆ ਕੀ ਪ੍ਰਭਾਵਿਤ ਕਰਦਾ ਲੋਕਾਂ ਨੂੰ ਚੁੰਨੀ ਵੋਟਰਾਂ ਦੀ ਨਾ ਲਹੇ ਇਸ ਗੱਲ ਦਾ ਐਮ ਪੀ ਨੂੰ ਧਿਆਨ ਹੋਣਾ ਚਾਹੀਦਾ ਆਪਣੀ ਚੁੰਨੀ ਭਾਵੇਂ ਠੀਕ ਹੈ ਸਾਂਭ ਕੇ ਰੱਖਣੀ ਚੰਗੀ ਗੱਲ ਹੈ ਸੋਹਣੀ ਲੱਗਦੀ ਹੈ ਹਰ ਬੰਦੇ ਦੀ ਪਰਸਨੈਲਿਟੀ ਪਰ ਜਿਹੜੀਆਂ ਚੁੰਨੀਆਂ ਬੀਬਾ ਹਰਸਿਮਰਤ ਨੇ ਵਟਾਈਆਂ ਸੀ 2014 ਦੀ ਇਲੈਕਸ਼ਨ 'ਚ ਮਾਲਵੇ ਦੇ ਪਿੰਡਾਂ ਦੇ ਵਿੱਚ ਕਿ ਉਹਦੀ ਚੁੰਨੀ ਉਹਦੀ ਗਲ ਉਹਦੀ ਚੁੰਨੀ ਉਹਦੇ ਗਲ ਸੋ ਪੱਗਾਂ ਬਟਾਉਣ ਦਾ ਰਿਵਾਜ਼ ਸੀਗਾ ਬੀਬੀ ਹਰਸਿਮਰਤ ਨੇ ਪਹਿਲੀ ਵਾਰੀ ਪੰਜਾਬ ਦੇ ਇਤਿਹਾਸ ਦੇ ਵਿੱਚ ਮੈਨੂੰ ਲੱਗਦਾ ਹਜ਼ਾਰਾਂ ਚੁੰਨੀਆਂ ਵਟਾਈਆਂ ਸੀ ਆਪਣੀ ਚੁੰਨੀ ਕਿਸੇ ਨੂੰ ਦੇਤੀ ਨਿਹਾਲੋ ਦੀ ਚੁੰਨੀ ਚੰਨੀ ਨੂੰ ਦੇਤੀ ਚੰਨੀ ਦੀ ਚੁੰਨੀ ਮੁੰਨੀ ਨੂੰ ਦੇਤੀ ਸੋ ਇਸ ਤਰ੍ਹਾਂ ਨਿਹਾਲ ਕੌਰ ਦੀ ਚੁੰਨੀ ਬਾਅਦ 'ਚ ਨਿਹਾਲ ਕੌਰ ਹੋਰਾਂ ਨੇ ਨਿਰਾਸ਼ ਹੋ ਕੇ ਉਹ ਚੁੰਨੀਆਂ ਲਾਹ ਕੇ ਵੀ ਸੁੱਟਤੀਆਂ ਸੀ ਸਾੜ ਵੀ ਦਿੱਤੀਆਂ ਸੀ ਕਿ ਹਰਸਿਮਰਤ ਦੀ ਦਿੱਤੀ ਵਟਾਈ ਚੁੰਨੀ ਕੀ ਮਤਲਬ ਉਹ ਤਾਂ ਮੁੜ ਕੇ ਸਾਰ ਨਹੀਂ ਲੈਂਦੀ ਚੁੰਨੀ ਵੱਟ ਭੈਣਾਂ ਤਾਂ ਜਾਨ ਵਾਰ ਦਿੰਦੀਆਂ ਨੇ ਜਿਵੇਂ ਪੱਗ ਵੱਟ ਭਰਾ ਜਾਨ ਵਾਰ ਦਿੰਦੇ ਨੇ ਸੋ ਇਸ ਤਰ੍ਹਾਂ ਦਾ ਸਿਆਸੀ ਡਰਾਮਾ ਸਿਆਸਤਦਾਨ ਕਰਦੇ ਨੇ ਪਰ ਹਰਸਿਮਰਤ ਦਾ ਤੋੜ ਅੰਮ੍ਰਿਤਾ ਵੜਿੰਗ ਹੈ ਤੁਸੀਂ ਵੇਖੋ ਕਿ ਰਾਜਾ ਵੜਿੰਗ ਦੀ ਵਾਈਫ ਵੀ ਬਹੁਤ ਸਟਰੋਂਗ ਹੈ ਬਹੁਤ ਸੋਹਣਾ ਬੋਲਦੀ ਹੈ ਤੇਜ਼ ਤਰਾਰ ਬੋਲਦੀ ਹੈ ਮੰਝੇ ਹੋਏ ਸਿਆਸਤਦਾਨ ਦੀ ਤਰ੍ਹਾਂ ਸੁੱਖ ਨਾਲ ਮੱਥੇ 'ਤੇ ਵੱਡਾ ਟਿੱਕਾ 1.5 ਇੰਚ ਦਾ ਟਿੱਕਾ ਵੀ ਲਾਇਆ ਉਹਨੇ ਤਾਂ ਜੋ ਹਿੰਦੂ ਵੋਟ ਕਿਤੇ ਨਾ ਕਿਤੇ ਪ੍ਰਭਾਵਿਤ ਹੁੰਦੀ ਹੈ ਨਾ ਇਹਨਾਂ ਚੀਜ਼ਾਂ ਦੇ ਨਾਲ ਕਿਉਂਕਿ ਸਿਆਸਤਦਾਨ ਬਹੁਤ ਡਰਾਮਾ ਕਰਦੇ ਨੇ ਇੱਦਾਂ ਦਾ ਕਿ ਕਿਉਂਕਿ ਬਿੰਦੀ ਆਮ ਸਰਦਾਰਨੀਆਂ ਨਹੀਂ ਲਾਉਂਦੀਆਂ ਵੱਡੀ ਸੋ ਬੀਬਾ ਅੰਮ੍ਰਿਤ ਵੜਿੰਗ ਨੇ ਵੱਡਾ ਟਿੱਕਾ ਵੀ ਲਾਇਆ ਹੋਇਆ ਜਿਵੇਂ ਕਈ ਸਿਆਸਤਦਾਨ ਮੌਲੀ ਬੰਨ੍ਹਦੇ ਨੇ ਕਿਉਂਕਿ ਦੇਖੋ ਨਵਜੋਤ ਸਿੰਘ ਸਿੱਧੂ ਦੇ ਤਾਂ ਮੌਲੀਆਂ ਇੰਨੀਆਂ ਬੰਨ੍ਹੀਆਂ ਹੁੰਦੀਆਂ ਨੇ ਕਿ ਆਹ ਕੱਫ ਦੇ ਬਟਨ ਵੀ ਨਹੀਂ ਬੰਦ ਹੁੰਦੇ ਬਾਂਹ ਦੇ ਉਹਨੂੰ ਬਾਂਹ ਖੁੱਲ੍ਹੀ ਰੱਖਣੀ ਪੈਂਦੀ ਇੰਨੀਆਂ ਮੌਲੀਆਂ ਸੋ ਸਿਆਸਤਦਾਨ ਪ੍ਰਭਾਵਿਤ ਕਰਦੇ ਆ ਇੱਦਾਂ ਦੀਆਂ ਚੀਜ਼ਾਂ ਧਾਰਮਿਕ ਸਿੰਬਲ ਲਗਾ ਕੇ ਚੰਗੀ ਗੱਲ ਆ ਸਿੰਬਲ ਸਾਰੇ ਧਰਮਾਂ ਦੇ ਅੱਛੇ ਨੇ ਪਰ ਜੇ ਡਰਾਮੇ ਲਈ ਕੀਤੇ ਜਾਂਦੇ ਨੇ ਤੇ ਫਿਰ ਤੇ ਆਲੋਚਨਾ ਹੋਣੀ ਹੋਣੀ ਹੈ ਜੀ ਤੁਸੀਂ ਆਨਰ ਹੋ ਸਵਾਣਾ ਸਾਹਿਬ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬਾਈ ਜੀ ਹਾਂਜੀ ਲਖਵਿੰਦਰ ਸਿੰਘ ਸੰਮੇ ਵਾਲੀ ਬੇਨਤੀ ਕਰਦਾ ਬਾਈ ਜੀ ਜੀ ਸੰਮੇ ਵਾਲੀ ਸਾਹਿਬ ਬੇਨਤੀ ਹੈ ਬਾਈ ਜੀ ਸਾਰਾ ਕੁਝ ਰਲ ਮਿਲ ਕੇ ਇਹਨਾਂ ਨੇ ਖੇਡਣੀਆਂ ਨੇ ਗੇਮਾਂ ਜੀ ਹੁਣ ਸੰਨੀ ਦਿਓਲ ਦਾ ਇਲਾਕੇ ਲਈ ਕੀ ਸਹਿਯੋਗ ਹੈ ਜੀ ਕੀ ਲੋਕਾਂ ਦੇ ਕੰਮ ਕਰਾਏਗਾ ਜੀ ਦੱਸੋ ਮੰਨ ਲਓ ਜੀ ਇਹਨਾਂ ਨੂੰ ਲੋੜ ਪੈ ਗਈ ਉਹ ਬੰਬੇ ਨੂੰ ਭੱਜਣ ਕਰਨਗੇ ਆਮ ਲੋਕਾਂ ਨੂੰ ਲੋੜ ਕਚਹਿਰੀਆਂ ਥਾਣਿਆਂ ਤਹਿਸੀਲਾਂ ਤੱਕ ਪੈਣੀ ਹੈ ਸਰ ਤੇ ਬਾਕੀ ਆ ਘਬਾਇਆ ਸਾਹਿਬ ਤਾਂ ਨਹੀਂ ਜਿੱਤਦੇ ਜੀ ਬਿਲਕੁਲ ਹੀ ਅੱਛਾ ਵੀ ਸੁਖਵੀਰ ਸੀਟ ਕੱਢ ਜਾਏਗਾ ਦੀ ਵੋਟ ਹੈਗੀ ਏ ਪਰ ਲੋਕ ਇਹਦੇ ਇਹਨਾਂ ਤੇ ਵੀ ਕਿਉਂਕਿ ਬਰਾਦਰੀ ਪੱਖ ਦੇ ਸੀ ਤੇ ਜੱਟਾਂ ਨੂੰ ਨਕਾਰਦੇ ਸੀ ਜਾਂ ਹੋਰ ਬਰਾਦਰੀਆਂ ਨੂੰ ਨਕਾਰਦੇ ਸੀ ਤਾਂ ਕਰਕੇ ਲੋਕ ਇਹਨਾਂ ਤੋਂ ਔਖੇ ਨੇ ਤੇ ਰਾਜੀ ਵੜਿੰਗ ਬਾਰੇ ਤਾਂ ਨਹੀਂ ਜਿੱਤਣਾ ਜੀ ਉਹਨੇ ਵੀ ਉੱਥੇ ਵੀ ਵੇਖੋ ਜੀ ਬੀਬਾ ਹਰਸਿਮਰਤ ਹੀ ਜਿੱਤੇਗੀ ਬੜਾ ਸਰ ਜੀ ਇਹਨਾਂ ਕੋਲ ਲੰਮੀਆਂ ਚੌੜੀਆਂ ਬਾਹਾਂ ਨੇ ਜੀ ਤੇ ਸਾਰਾ ਰਲ ਮਿਲ ਕੇ ਇਹਨਾਂ ਨੇ ਗੇਮਾਂ ਖੇਡਣੀਆਂ ਨੇ ਜੀ ਰਾਜੇ ਵਰਿੰਗੜਾ ਨੇ ਉੱਥੇ ਕਿੱਥੇ ਖੜਨਾ ਹੈ ਜੀ ਥੈਂਕ ਯੂ ਸਮੇਂ ਵਾਲੇ ਸਾਹਿਬ ਸਭ ਰਲੇ ਕਬੂਤਰ ਨੇ ਗੋਲੇ ਤੇ ਚੀਨੇ ਹੋਏ ਸੋ ਜਿਸ ਤਰ੍ਹਾਂ ਜਲਾਲਾਬਾਦ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਕੰਬੋਜ ਭਾਈਚਾਰਾ ਰਹਿੰਦਾ ਬਹੁਤ ਬਿੰਨਤਕਸ਼ ਭਾਈਚਾਰਾ ਕੰਬੋਜ ਬਰਾਦਰੀ ਜਿਹਦੇ ਬਾਰੇ ਇੱਕ ਕਹਾਵਤ ਵੀ ਬਾਦਲ ਸਾਹਿਬ ਨੇ ਵਿਧਾਨ ਸਭਾ 'ਚ ਬੋਲਦੀ ਸੀ ਜਦੋਂ ਉਹਨਾਂ ਨੂੰ ਬਿਨਾਂ ਵਜ੍ਹਾ ਘੇਰਿਆ ਜਾ ਰਿਹਾ ਸੀ ਸੁਖਪਾਲ ਖਹਿਰਾ ਉਦੋਂ ਐੱਮ ਐੱਲ ਏ ਸੀ ਕਾਂਗਰਸ ਦੇ ਬਾਦਲ ਸਾਹਿਬ ਨੇ ਉਹ ਕਹਾਣ ਬੋਲਿਆ ਸੀਗਾ ਅਖਾਣ ਬੋਲਿਆ ਸੀ ਪਖਾਣਾ ਕਿ ਜੱਟ ਮੈਂ ਹਾਂ ਸੰਸਾਰ ਕਬੀਲਾ ਗਾਲਦਾ ਕੁੱਕੜ ਕੌਂ ਕੰਬੋਜ ਕਬੀਲਾ ਪਾਲਦਾ ਤਾਂ ਸੁਖਪਾਲ ਖਹਿਰਾ ਨੇ ਆਖਿਆ ਸੀ ਕਿ ਬਾਦਲ ਸਾਹਿਬ ਨੇ ਇਹ ਪਖਾਣਾ ਬੋਲ ਕੇ ਕੰਬੋਜ ਭਾਈਚਾਰੇ ਦਾ ਅਪਮਾਨ ਕੀਤਾ ਇਸ ਭਾਈਚਾਰੇ 'ਚੋਂ ਤਾਂ ਸਰਦਾਰ ਊਧਮ ਸਿੰਘ ਸੁਨਾਮ ਵੀ ਸੀਗੇ
खैर ये पखाने ना तो बादल साहब ने बनाए ने ना मैं बनाए ने, ये साडे सीना बसीना चलते सभ्याचार के हिस्से ने। सो किते ना किते जिस तरह ये दस्या गया कि कंबोज भाईचारा कबीला पालदा अपने भाईचारे की बहुत इमदाद करदा, मनना पएगा हरदयाल सिंह कंबोज की सीट होवे जां होर सीटां होण जां जलालाबाद की सीट होवे कुबाया साहब होरां दी। सो इत्थे भाईचारे च इहनां च इकजुटता बहुत ज़्यादा है, हालांकि भावें कंबोज मुसलमान होवे सिख होवे हिंदू होवे, पर उन्हां च कंबोज होण दी बिना ते इकजुटता धर्मां दे नालों भी ज़्यादा है। सो ये चीज़ां नूं मनफी नहीं कीता जा सकता, पर इस मामले च जिहड़ा उत्थों कांग्रेस का विरोध है, क्योंकि कांग्रेस के राणा गुरमीत होरां ने गुरमीत सोढी होरां ने सॉरी राणा तो नहीं हो तो गुरमीत सोढी होरां ने जिहड़ा विरोध कर दिता ना कि राहुल नूं दसांगे कि सीटां की गलत वंड हुई है, हालांकि कैप्टन का खासम खास है कुबाया का वह भी विरोध कर रहे हैं, कितना कितने वो चीज़ा सुखबीर होर रास आउणगियां। कांग्रेस का कुबाया नूं टिकट देने का अंदरूनी विरोध भी हैगा। तुसीं ऑनर हो जी। पिछली सीट जी काली होनी उन्होंने उत्थों इलेक्शन लड़ा देना, क्योंकि जिदा यह जोड़ी है सिमरत सुखबीर बादल होनी सिद्धू होनी अमरिंदर सिंह होनी फिर बादल की जोड़ी जोड़ी बनानी चाहता अपनी जो सा जोड़ी बन जाए, क्योंकि हम जोड़िया जोड़िया का रवाज चलना जी सारे ने अपन वाइफा पिछे लिया शुरू कर देना जिदा जिदा इन्हों का होया। पानी की एक पंक्ति है जी नबेण लग्या गल चोर चारा रंडिया कुटनिया दीवान बेदीना की दोस्ती बेदीना का खान, जो सारा शब्द गाँव आप भाजी लंबा पढ़ना टाइम कीमती है इन्ना ही बहुत है। बहुत बहुत धन्यवाद भाजी, बहुत वधिया पते की गल की है। सो इस दौरान जोड़िया हुण बनिया एक सार। सो बीबा अमृत बीबा हरसिमरत नूं बहुत सारे मामलों च घेर रही है, हालांकि कल परसों की वह आई है मीडिया दे विच धुक्की कढ़ी पई है उन्हें भी प्रचार की, तो ये राजा वड़िंग भावें सीट हार भी जाता पर सियासी कदकाठ उहदा वधेगा पंजाब की सियासत दे विच, जिवें सुखपाल खहरे का वधेगा जे सुखपाल दूसरे नंबर ते तीसरे ते भी आ जाता है तां भी भावें हार जाता पर उहदा पार्टी दे विच अपना पंजाब की सियासत 2022 वास्ते कद ते केडर वधेगा। कई बार हार के भी बंदा जितने वाला काम कर जाता है। सो इस करके राजा वड़िंग नूं इह हार भी है जिहड़ी फलेगी। तुसीं ऑनर हो जी, क्योंकि राहुल दी गुड बुक चों पहलां ही शामिल है। इंदिरा जी दा बहुत वड्डा फैन है वह। तुसीं ऑनर हो जी। सत श्री अकाल बनवा जी जी, स्वागत सिकंदर आजम। पहला तो यह देखो जी शरेआम मैच फिक्सिंग तो हो गया ना, सारा पता लग गया भी कैप्टन ते बादलां दी पूरी सांझ आई। ਅਕਾਲੀਆਂ ਨੇ ਜੇ ਟਿਕਟ ਸੋਚ ਲੈਣੀ ਹੋ ਸੀ ਇਹਨਾਂ ਨੇ, ਇਹਨਾਂ ਨੇ ਕਿਹਨਾਂ ਤੋਂ ਟਿਕਟ ਲੈਣੀ ਸੀ? ਬੀਬਾ ਹਰਸਿਮਰਤ ਕੌਰ ਤੇ ਸੁਖਬੀਰ ਬਾਦਲ ਨੇ, ਇਹਨਾਂ ਨੇ ਕਿਸੇ ਤੋਂ ਟਿਕਟ ਲੈਣੀ ਜਿਹੜਾ ਇਹਨਾਂ ਚ ਡਿਬੇਟ ਕੀਤਾ ਜੀ? ਬਿਲਕੁਲ ਨਾ ਪੱਤੇ ਖੇਡਿਆ ਗਵਾਇਆ, ਕਿਤੋਂ ਨਹੀਂ ਕਿਸੇ ਹਾਲ 'ਚ ਨਹੀਂ ਜਿੱਤ ਸਕਦਾ, ਕਿਉਂਕਿ ਗਵਾਏ ਨੂੰ ਐਂਟਰੀ ਜਾਖੜ ਨੇ ਕਰਾਈ ਹੈ ਤੇ ਜਾਖੜ ਦੀ ਸੋਢੀ ਨਾਲ ਨਹੀਂ ਬਣਦੀ ਜੀ। ਤੇ ਉਹਦਾ ਪੱਕਾ ਉੱਥੋਂ ਸੁਖਬੀਰ ਬਾਦਲ ਜਿੱਤੂਗਾ ਜੀ, ਇੱਥੋਂ ਇਹ ਜਿੱਤਣਗੇ ਜੀ। ਤੇ ਤੁਸੀਂ ਦੇਖ ਲਓ ਵੀ ਮਤਲਬ ਲੋਕ ਲੜ ਲੜ ਮਰੀ ਜਾਂਦੇ ਨੇ ਤੇ ਆਪ 'ਚ ਕਿੱਦਾਂ ਚਾਲਾਂ ਚੱਲਦੇ ਨੇ। ਵੈਸੇ ਲੋਕਾਂ ਨੂੰ ਜੇ ਲੋਕ ਸੁਚੇਤ ਹੋਣ ਜੀ, ਲੋਕਾਂ ਨੂੰ ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਜੀ। ਥੈਂਕ ਯੂ, ਮਿਹਰਬਾਨੀ। ਲੋਕਾਂ ਕੋਲ ਦੇਖੋ ਕੈਂਡੀਡੇਟ ਕੋਈ ਵੀ ਅੱਛਾ ਕੈਂਡੀਡੇਟ ਹੈ, ਭਾਵੇਂ ਤੁਸੀਂ ਨੋਟਾਂ ਦਵਾ ਦਿਓ, ਤੁਸੀਂ ਇਹਨਾਂ ਨੂੰ ਨਹੀਂ ਪਸੰਦ ਕਰਦੇ ਕੋਈ ਮਜਬੂਰੀ ਥੋੜ੍ਹੀ ਹੈ, ਗਲ ਫਾਹਾ ਥੋੜ੍ਹੀ ਪਿਆ, ਤੁਸੀਂ ਵੋਟ ਪਾਉਣ ਜਾਓ। ਨੋਟਾਂ 'ਤੇ ਦੱਬਿਆ ਹੁਣ ਤਾਂ ਆਪਸ਼ਨ ਹੈਗਾ ਕਿ ਅਸੀਂ ਭਾਈ ਇਹਨਾਂ 'ਚੋਂ ਕਿਸੇ ਨੂੰ ਵੀ ਪਸੰਦ ਨਹੀਂ ਕਰਦੇ, ਨਹੀਂ ਤਾਂ ਮਾਤੜ ਕਿਸੇ ਯਾਦ ਨੂੰ ਥੋੜ੍ਹਾ ਜਿਹੀਆਂ ਵੋਟਾਂ ਪਾ ਦਿਓ, ਉਹ ਵੀ ਹੌਸਲੇ 'ਚ ਰਹੇਗਾ, ਉਹਦੀ ਵੀ ਵੈਲਿਊ ਪੈ ਜਾਏਗੀ, ਅੱਛੇ ਬੰਦੇ ਕਈ ਖੜ ਜਾਂਦੇ ਨੇ। ਇਸ ਦੌਰਾਨ ਇਹ ਸਾਰੇ ਕਹਿ ਤਾਂ ਰਹੇ ਨੇ ਕਿ ਮੈਚ ਫਿਕਸ ਹੈ, ਪਰ ਕਾਂਗਰਸ ਕੋਲ ਕੀ ਰਾਜਾ ਵੜਿੰਗ ਤੋਂ ਕੋਈ ਹੋਰ ਸਟਰੋਂਗ ਉਮੀਦਵਾਰ ਹੈਗਾ ਸੀ? ਵਿਜੇਂਦਰ ਸਿੰਗਲਾ ਦਾ ਚਰਚਾ ਚੱਲਦਾ ਸੀ ਕਿ ਉਹ ਆ ਸਕਦਾ, ਉਹ ਵੀ ਸਟਰੋਂਗ ਉਮੀਦਵਾਰ ਸੀਗਾ, ਪਰ ਉਹ ਸ਼ਾਇਦ ਇੰਨੀ ਕੰਪੇਨ ਨਾ ਕਰ ਸਕੇ ਜਿੰਨੀ ਰਾਜਾ ਵੜਿੰਗ ਕਰ ਰਿਹਾ, ਕਾਂਗਰਸ ਦੀ ਅਗਵਾਈ ਜਿੰਨੀ ਕਰ ਰਿਹਾ, ਭਾਵੇਂ ਪ੍ਰਚਾਰ ਹੈ ਡਰਾਮਾ ਹੈ ਕੁਛ ਵੀ ਹੈ, ਵਿਜੇਂਦਰ ਸਿੰਗਲਾ ਇੰਨਾ ਤਾਣ ਨਹੀਂ ਲਾ ਸਕਦਾ, ਕਿਉਂਕਿ ਇੱਕ ਤੋਂ ਬਾਹਰ ਦਾ ਉਮੀਦਵਾਰ ਸੀ ਅਤੇ ਦੂਸਰਾ ਰਾਜਾ ਵੜਿੰਗ ਸਥਾਨਕ ਉਮੀਦਵਾਰ ਹੈ, ਗਿੱਦੜਵਾਹਾ ਹਲਕਾ ਉਹਦਾ ਇਲਾਕਾ ਪੈਂਦਾ ਹੈ। ਸੋ ਇਹ ਵੀ ਕਾਰਨ ਹੈ ਕਿ ਮਨਪ੍ਰੀਤ ਲੜਨਾ ਨਹੀਂ ਸੀ ਚਾਹੁੰਦਾ, ਮਨਪ੍ਰੀਤ ਉਹਦੇ ਨਾਲੋਂ ਸਟਰੋਂਗ ਉਮੀਦਵਾਰ ਸੀ, ਪਰ ਮਨਪ੍ਰੀਤ ਨੂੰ ਵੀ ਕਾਂਗਰਸ ਅੰਦਰੋਂ ਅੰਦਰ ਹੀ ਖੁੱਡੇ ਲੈਣ ਲਾਉਣਾ ਚਾਹੁੰਦੀ ਸੀ, ਹਾਲਾਂਕਿ ਹਰਸਿਮਰਤ ਨੇ ਤਾਂ ਸਿੱਧਾ ਹੀ ਮਿਹਣਾ ਮਾਰ ਦਿੱਤਾ ਸੀਗਾ ਕਿ ਭਾਈ ਮਨਪ੍ਰੀਤ ਉਦੋਂ ਤਾਂ 2014 'ਚ ਕਹਿੰਦੇ ਸੀ ਸਰਕਾਰ ਤੁਹਾਡੀ ਧੱਕਾ ਕਰਕੇ ਮੈਨੂੰ ਹਰਾ ਕੇ 20,000 ਵੋਟਾਂ 'ਤੇ, ਹੁਣ ਤਾਂ ਸਰਕਾਰ ਵੀ ਕਾਂਗਰਸ ਦੀ ਹੈ ਵੀ ਹੁਣ ਆ ਦਿਓਰਾ ਆਪਾਂ ਲੜੀਏ ਇਲੈਕਸ਼ਨ, ਦੋ ਦੋ ਹੱਥ ਕਰੀਏ। ਪਰ ਮਨਪ੍ਰੀਤ ਨੇ ਹਰਸਿਮਰਤ ਦੇ ਇਸ ਮਿਹਣੇ ਦਾ ਬੜੇ
निम्रता दे नाल जवाब दे दिता कि इन्हां गल्लां दा कोई फायदा नहीं है। सो मनप्रीत तो इलावा कोई होर स्ट्रोंग उम्मीदवार मैनू तो नज़र नहीं आता, जे तुहानूं आउंदा तां जरूर दसो। सो मैच फिक्सिंग इत्थे लगदी किद्दां, ये भी गल समझो बाहर है। तुसीं ऑनर हो जी। प्यारी लगती है, लोग ऑप्शन वेख रहे ने कि यार पीडीए का जो गठजोड़ बनिया, हालांकि ये सुच्चा सिंह छोटेपुर का जो अपना पंजाब पार्टी वो साइलेंट है, उन्होंने धड़े ने भावें पटियाला तो जिस तरह जोगा सिंह चपड़ उन्होंने इस इलाके आगू ने, तो उन्होंने डॉक्टर गांधी को सपोर्ट कर दिता है, जां बीबी खालड़ा सपोर्ट करने की गल कही जा रही है, पर छोटेपुर होरी भी अजे इस मामले कोई वड्डा कदम नहीं पुट रहे, पर बाकी जिहड़े 6 पार्टियां इकट्ठियां होईयां ने कितें ना कितें उही आम आदमी पार्टी वाला बदल लोग महसूस तो कर रहे हैं। ਤੁਸੀਂ ਆਨਰ ਹੋ ਜੀ। ਜੀ ਸਵਾਗਤ। ਹਾਂਜੀ, ਅੱਜ ਮੈਚ ਫਿਕਸਿੰਗ ਦੀ ਗੱਲ ਕਰਦੇ ਰਸ਼ ਕੀ ਮੈਨੂੰ ਨਹੀਂ ਸਮਝ ਆਉਂਦੀ, ਪਰ ਮੈਂ ਤੁਹਾਨੂੰ ਜਵਾਬ ਦੇ ਦਿੱਤਾ। ਮੈਚ ਫਿਕਸਿੰਗ ਦੀ ਤਾਂ ਗੱਲ ਹੈ ਨਹੀਂ ਜੀ, ਬਹੁਤ ਸਟਰੋਂਗ ਉਮੀਦਵਾਰ ਆਇਆ ਬਰੰਗ, ਜਿੱਤੇ ਹਾਰੇ ਚਲੇ ਕੋਈ ਵੀ ਉਹ ਵੱਖਰੀ ਗੱਲ ਹੈ ਜੀ। जी धन्यवाद। देखो दूसरी सीट है पटियाला तो, जिथे कैप्टन साहब की घरवाली बीबा प्रनीत कौर इलेक्शन लड़ रहे हैं, तो इत्थे भी अकाली दल ने पहली बारी स्ट्रोंग उम्मीदवार खड़ा किया, नहीं तो कदे किसे नूं टिकट दे दित्ती, कदे किसे नूं टिकट दे दित्ती। पिछली बारी जरनल जे सिंह लिआंदा सी उम्मीदवार, वह भी साफ गोई वाले सीगे, पर वह भी करामात नहीं कर सके कैप्टन के खिलाफ। तो इस बारी सुरजीत सिंह रखड़ा नूं उम्मीदवार ऐलानिया गया, जिहड़ा पटियाले दीआं सारीआं अकाली धिरां नूं जो वख वख धड़े बणे ने उन्हां नूं नाल लैके चल रिहा। सो इस वारी अकाली दल ने पटियाला तो स्ट्रोंग उम्मीदवार को टिकट दिती है, ये भी गल मननी पवेगी। तो दूसरा इसका पक्ष ये भी है कि जे अकाली दल का उम्मीदवार स्ट्रोंग है, रखड़ा साहब वोटा ज़्यादा लै जाते हैं, तो यदा फायदा प्रनीत कौर ही होना, क्योंकि जिहड़ी वोट कांग्रेस के अगेंस्ट है वह अकाली दल तो डॉक्टर गांधी के वंडी जानी है। जे अकाली दल का उम्मीदवार पटियाले कमज़ोर हुंदा ਤਾਂ ਜ਼ਿਆਦਾ ਵੋਟਾਂ ਉਸ ਕਮਜ਼ੋਰ ਉਮੀਦਵਾਰ ਦੀ ਬਜਾਏ ਡਾਕਟਰ ਗਾਂਧੀ ਨੂੰ ਪੈਣੀਆਂ ਸੀ, ਅਤੇ ਡਾਕਟਰ ਗਾਂਧੀ ਨੇ ਜਿੱਤਣ ਦੇ ਚਾਂਸ ਜ਼ਿਆਦਾ ਬਣਦੇ ਸੀਗੇ। ਸੋ ਇਸ ਕਰਕੇ ਸਟਰੋਂਗ ਉਮੀਦਵਾਰ ਦਾ ਪਟਿਆਲਾ ਤੋਂ ਅਕਾਲੀ ਦਲ ਵੱਲੋਂ ਖੜਾਉਣਾ, ਹਾਲਾਂਕਿ ਉਹਨਾਂ ਨੇ ਜਿੱਤਣਾ ਨਹੀਂ ਹੈ, ਅਤੇ ਕਿਤੇ ਨਾ ਕਿਤੇ ਡਾਕਟਰ ਗਾਂਧੀ ਦੇ ਲਈ ਨੁਕਸਾਨਦਾਇਕ ਵੀ ਹੈ। ਇੱਥੇ ਸਟਰੋਂਗ ਉਮੀਦਵਾਰ ਦਾ ਲੋਕ ਇਹ ਪੱਖ ਰੱਖਦੇ ਨੇ ਕਿ ਨਹੀਂ ਜੀ ਸਮਝੌਤਾ ਨਹੀਂ, ਪਰ ਇਸ ਸਟਰੋਂਗ ਉਮੀਦਵਾਰ ਦਾ ਨੁਕਸਾਨ ਅਕਾਲੀਆਂ ਨੂੰ ਤਾਂ ਹੋਣਾ ਹੀ ਹੋਣਾ, ਜਿੱਤਣਾ ਉਹਨਾਂ ਨੇ ਹੈ ਨਹੀਂ, ਪਰ ਨੁਕਸਾਨ ਇਹਦਾ ਡਾਕਟਰ ਗਾਂਧੀ ਨੂੰ ਹੋ ਰਿਹਾ, ਅਤੇ ਫਾਇਦਾ ਕੈਪਟਨ ਸਾਹਿਬ ਦੀ ਵਾਈਫ ਨੂੰ ਹੋ ਰਿਹਾ। ਤੁਸੀਂ ਓਨਰ ਹੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ ਜੀ ਭੁੱਲੂ ਸਾਹਿਬ। ਹਾਂਜੀ, ਗੱਲ ਹੈ ਜੀ, ਇਹ ਤਾਂ ਰਾਜਾ ਬਣਿਆ ਕਿ ਬੜਾ ਸਟਰੋਂਗ ਹੈ ਲੀਡਰ, ਆਵੇ ਵਰਕਰਾਂ ਦੀ ਵਰਕਰਾਂ ਦਾ ਬੜਾ ਦੇ ਵਰਕਰਾਂ ਦੇ ਨਾਲ ਤਾਂ ਬੜੀ ਭੱਜ ਰਸ ਕਰਦਾ, ਭਾਵੇਂ ਅੱਧੀ ਰਾਤ ਵੀ ਉਹ ਭੱਜਣ ਨੂੰ ਤਿਆਰ ਹੈ। ਆਪਦਾ ਨੇ ਰੋਣਾ, ਮਤਲਬ ਮਨਪ੍ਰੀਤ ਹੋਣਾ ਲੰਬੀ ਹਲਕੇ ਚ ਬਾਦਲ ਨੇ, ਦਾਸ ਬਾਦਲ ਨੇ ਨਹੀਂ ਨੰਬਰ ਤੁਲਦਾ, ਮਨਪ੍ਰੀਤ ਹੀ ਰੋਣਾ ਜਿਹਾ ਰਿਹਾ ਤਾ। ਤੇ ਇਹ ਬਠਿੰਡੇ ਵਾਲਾ ਜਿਹੜਾ ਕਾਂਗਰਸ ਨੂੰ ਕਾਂਗਰਸ ਹੋਣਾ ਘਬਾਇਆ ਹੈ, ਉਹ ਸੋਢੀ ਨੇ ਰਹਿਣਾ ਹੈ, ਉੱਥੇ ਰਾਣਾ ਸੋਢੀ ਵੱਜਦਾ ਜੀ, ਇੱਥੇ ਵਾਪਸ ਰਵੀਰ ਸਿੰਘ ਆਖਦੇ ਰਾਣਾ ਸੋਢੀ ਵੱਜਦਾ, ਰਾਣਾ ਸੋਢੀ ਹੋਰ ਕੱਲ ਹੀ ਖਰਾਬ ਸੀ ਉਹਦੇ, ਤੇ ਜਿੰਨੇ ਬਾਕੀ ਲਾਹੌਰ ਗਏ ਰਹਿਣਾ, ਜਿੰਨੇ ਸਾਡੇ ਰਿਸ਼ਤੇਦਾਰ ਨੇ ਜੀ, ਉਹਦਾ ਵਾਕਿਆ ਬਾਦਲ ਨੂੰ ਕੋਈ ਨੀ ਸਮਝਦੇ, ਬਾਦਲ ਬਾਦਲ ਮੇਰਾ ਹਜ਼ਾਰਾਂ ਫੋਨ ਆ ਕੇ ਚੱਲਦੇ, ਸਾਡੇ ਕੋਲ ਲਿਆਓ, ਸਾਡੇ ਕੋਲ ਲਿਆਓ, ਨਾਲ ਆਓ, ਮਤਲਬ ਇੰਨਾ ਉਹ ਪਿਆਰ ਕਰਦੇ ਬਾਦਲ ਨੂੰ। ਤੇ ਉਹ ਬਾਦਲ ਦੀ 100% ਉਹ ਵੀ ਸੀਟ ਪੱਕੀ ਹੈ ਜਿਹੜੀ ਫਿਰੋਜ਼ਪੁਰ ਵਾਲੀ, ਬਾਕੀ ਇਹ ਜਿਹੜਾ ਆਪਾਂ ਰਾਮ ਬਰਾਦਰੀ ਵਾਲੇ ਦੂਜੇ ਰਾਮ ਬਰਾਦਰੀ ਤਾਂ ਜਿਹੜੇ ਸ਼ਰਾਸ ਨੂੰ ਵੇਖ ਕੇ ਗੁਜ਼ਾਰਾ ਕਰਦੇ ਬਾਹਰ, ਇਹਦੇ ਤੋਂ ਇੱਕ ਇੱਟਾਂ ਗਿਰਨਾਂ ਨਾਲ ਮੋਚੀ ਕੱਚ ਕੇ ਢਾਲਾ 1500 rupees 1200 ਲੈਂਦਾ ਸੀ, ਅੱਜ ਅਰਬਾਂ ਖਰਬਾਂ ਵਧੀ। ਅੱਜ ਹਿਸਾਬ ਲਓ ਜਿੱਦਣ ਇਹ ਅੱਜ ਲੱਗ ਹੋਇਆ ਸੀ ਇਹ ਕਾਂਗਰਸ ਰਾਜਾ ਦਾ ਮੁੰਡਾ, ਉਹਦੇ ਵਿਜੀਲੈਂਸ ਪਈ ਸੀ ਇਹਨੂੰ, ਅਜੇ ਕਈ ਇਦਾਰਿਆਂ ਤੇ ਉਹਨਾਂ ਨੇ ਆਖਿਆ ਸੀ, ਇੱਕ ਦੋ ਇਦਾਰੇ ਵਿਖਾਇਆ ਜਿੱਦਾਂ 26-26 lakh rupees ਬਿੱਲ ਦੇਣਾ ਸੀ ਸਕੂਲੀ ਇਦਾਰੇ, ਪਤਾ ਨੀ ਕਿੰਨੇ ਇਦਾਰੇ ਉਹਨਾਂ ਨੇ ਆਖਿਆ, ਤੇ ਇੰਨਾ ਜਦੋਂ ਬੰਦਾ ਸਟਰੋਂਗ ਹੋਏ ਡਰਦੇ ਤਾਂ ਚਾਰੇ ਚੁੱਪ ਕਰ ਹੀ ਗਿਆ, ਪਰ ਇਹ ਤਾਂ ਵੀ ਬਰਦਾਸ਼ਤ ਕਰਦੇ, ਸਾਡਾ ਸ਼ੇਰਾ ਸਾਡੇ ਤੋਂ ਪੈ ਰਿਹਾ, ਅੱਬਾ ਖਰਬਾ ਬਦੀ ਵੱਧ ਬਣ ਗਿਆ, ਇਹ ਤਾਂ ਰਾਮ ਬਰਾਦਰੀ ਨੂੰ ਪਤਾ ਹੀ ਨਾ, ਇਸ ਕਰਕੇ ਉਹ ਪਤਾ ਹੁਣ ਇਹ ਤਾਂ ਪਤਾ ਨੀ ਚੱਲ ਆਪਾਂ ਸੁਖਬੀਰ ਤੇ ਸਟਰੋਂਗ ਹੀ ਉਹਨੇ ਕੋਈ ਕਿਸੇ ਦੀ ਜ਼ਰੂਰਤ ਹੀ ਨੀ, ਵੀ ਕੋਈ ਵੋਟ ਚੱਕੇ ਮਤਲਬ ਸਾਰਾ ਪਰਿਵਾਰ ਵੀ ਖਲੋ ਜੇ, ਜਾਂ ਜਗਮੀਤ ਨੂੰ ਇੱਕ ਦੋ ਦੂਜੇ ਦਿਨ ਬਣਾ ਦਿੱਤਾ, ਤੇ ਕੋਈ 7-8 ਸਾਲਾਂ ਤੇ ਬਣਾ ਸਕਿਆ,
थैंक यू भुल्लो साहब, बिल्कुल। सो भुल्लो साहब उस इलाके का दसा कि उधर जो आम जट वोट है वह घुबाया के खिलाफ है, व्यापारी उन्होंने खिलाफ ने। एक ब्रेक लवेंगे जी, ब्रेक तो बाद आपका मुड़ स्वागत रहेगा इस प्रोग्राम दे विच। इस प्रोग्राम दे विच अज गलबात दा विषय कि जिहड़े नवे उम्मीदवार ऐलाने गए ने बीबी बादल ते सुखबीर बादल जां गुरदासपुर तो सनी देओल, ते भाजपा ने जिहड़े दोने उम्मीदवार ऐलाने ने, ते उधर भाजपा ने हंसराज हंस नूं भी दिल्ली तो टिकट दे दिता, पंजाबी गायक नूं, राज गायक नूं। सो इना नवे उम्मीदवारां दे की राज ने, की तुहानू लगता है ये बिल्कुल सही चोण है जां की ये उम्मीदवार सीट कढ सकणगे, इस बारे आप दे नज़रिए दा स्वागत। इस बारे तुसी जिहड़ा नंबर है पटियाला स्टूडियो दा ग्लोबल पंजाब दा 0175-5156 ते कॉल कर सकते हो, जां 201-300-2785 ते अमेरिका दे नंबर ते भी आपका स्वागत। सत श्री अकाल जी, तुसी ऑन एयर हो। हेलो टीवी, हेलो, हाँ जी स्वागत। हेलो, हाँ जी, हाँ जी, सत श्री अकाल जी। हेलो, मैं लंबी तो बोलना है, जगजीत सिंह। हाँ जी जगजीत सिंह जी, की हालात ने तुहाडे हलके च? हाँ जी, साडे हालात है जे राजा बड़ेंग माड़ा कैंडीडेट हुंदा ना जी, ते ओ लोकां नूं तिखे नहीं कर सकदा सीगा। ओके, हाँ जी, हाँ जी, मैं लंबी तो बोलना है जगजीत सिंह। हाँ, तुहानूं की लगदा है कि राजा बड़ेंग सीट कढ सकेगा? हाँ जी, साढ़े हल्के दे हालात है, राजा बड़ेंग एक माड़ा कैंडीडेट नहीं गा। ओके, जे वो माड़ा कैंडीडेट तो फिर इन्होंने जेडे हुण वर्कर है बड़े तेज हो गए जी कांग्रेस दे। अच्छा जी, वेखो जी मुकाबला है 20,000 दा। तुसी टीवी ते ना सुनो, गल करो भाई जगजीत सिंह जी, ਤੁਸੀਂ ਮੇਰੇ ਨਾਲ ਗੱਲ ਕਰੋ, ਤੁਸੀਂ ਪਹਿਲੀ ਵਾਰੀ ਕਾਲ ਕੀਤੀ ਹੈ, ਟੀ ਵੀ 'ਤੇ ਬਾਅਦ 'ਚ ਸੁਣ ਲਿਓ, 10 ਵਜੇ ਫਿਰ ਰਿਪੀਟ ਹੋਣਾ, ਮੇਰੇ ਨਾਲ ਗੱਲ ਕਰੋ ਪਲੀਜ਼। ਹੋਣਾ ਸੀਗਾ ਇਹ। ਹੈਲੋ ਭਾਅ ਜੀ, ਮੈਂ ਪਰਮਿੰਦਰ ਸਿੰਘ ਟਿਵਾਣਾ ਹੀ ਅਰਜ਼ ਕਰ ਰਿਹਾ, ਤੁਸੀਂ ਮੇਰੇ ਨਾਲ ਗੱਲ ਕਰੋ, ਟੀ ਵੀ 'ਤੇ ਆਵਾਜ਼ ਨਾ ਸੁਣੋ, ਟੀ ਵੀ 'ਤੇ ਬਾਕੀ ਟੱਬਰ ਨੂੰ ਸੁਣਨ ਦਿਓ, ਤੁਸੀਂ ਮੇਰੇ ਨਾਲ ਗੱਲ ਕਰੋ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਿਮਰ ਉਮੀਦ ਜਿਹੜੀ ਸੀਗੀ ਮਤਲਬ ਕਿ ਬਹੁਤ ਤੇਜ਼ੀ ਦੇ ਨਾਲ ਆਪਦਾ ਪ੍ਰਚਾਰ ਕਰਨਗੇ, ਪਰ ਹਜੇ ਉਹ ਗਤੀ ਨਜ਼ਰ ਦੇ ਵਿੱਚ ਨਹੀਂ ਹੈ, ਗਤੀ ਨਜ਼ਰ ਨਹੀਂ ਆ ਰਹੀ ਜੀ। ਜੇ ਤਸਵੀਰ ਦੇ ਵਿੱਚ ਕੋਈ ਬੰਦਾ ਦਿਖ ਰਿਹਾ ਤਾਂ ਫਿਲਹਾਲ ਤਾਂ ਰਵਨੀਤ ਸਿੰਘ ਬਿੱਟੂ ਜੀ ਦਿਖ ਰਹੇ ਨੇ, ਕੱਲ੍ਹ ਦਾ ਕੁਛ ਪਤਾ ਨਹੀਂ ਜੀ। ਜਿੱਥੋਂ ਤੱਕ ਅਕਾਲੀ ਦਲ ਦੀਆਂ ਗਤੀਵਿਧੀਆਂ ਜੀ, ਉਹ ਡੈਡ ਨੇ ਜੀ ਬਿਲਕੁਲ। ਲੁਧਿਆਣਾ ਦੇ ਵਿੱਚ ਅਕਾਲੀ ਦਲ ਦੀ ਕੋਈ ਗਤੀਵਿਧੀ ਨਹੀਂ ਜੀ, ਮੁਕਾਬਲਾ ਬਿੱਟੂ ਦੇ ਬੈਂਸ ਦੇ ਵਿੱਚ ਹੀ ਹੋਣ ਜਾ ਰਿਹਾ ਜੀ, ਪਰ ਹਾਲ ਦੀ ਘੜੀ ਬਿੱਟੂ ਦਾ ਹੱਥ ਉੱਪਰ ਹੈ ਜੀ। ਮਿਹਰਬਾਨੀ ਮਿਹਰਬਾਨੀ, ਧੰਨਵਾਦ। ਅਗਲੇ ਕਾਲਰ ਦਾ ਸਵਾਗਤ ਹੈ ਜੀ। ਇੰਦਰਜੀਤ ਉਮਰਪ੍ਰੀਤ ਕਹਿੰਦੇ ਐਕਟਰਾਂ ਤੋਂ ਲੋਕ ਦੁਖੀ ਨੇ, ਆਸ ਨਹੀਂ ਕੀਤੀ ਜਾ ਸਕਦੀ। ਰੈਬਲ ਸਿੰਘ ਵੀ ਜੁੜੇ ਨੇ, ਜਤਿੰਦਰ ਕੁਮਾਰ ਜੀ ਜੁੜੇ ਨੇ, ਅਤੇ ਸੋਢੀ ਸਿੰਘ ਦਾ ਸਵਾਗਤ। ਤੁਸੀਂ ਆਉਣਾ ਰਹੋ ਜੀ। ਹਾਂ ਟਵਾਣਾ ਸਾਹਿਬ ਜੀ, ਸਵਾਗਤ। ਹਾਂ ਜੀ, ਬੇਨਤੀ ਕਰਨਾ ਚਾਹੁੰਦਾ ਮੈਂ ਕਿ ਤੁਸੀਂ ਨੋਟ ਲਿਖਦਾ ਕਰੋ ਪਹਿਲੇ ਹੀ, ਵੀ ਜਿਹੜਾ ਟੀਵੀ ਦੀ ਆਵਾਜ਼ ਨਹੀਂ, ਬੰਦੇ ਕਿੰਨਾ ਟਾਈਮ ਖਰਾਬ ਹੁੰਦਾ, ਟੀਵੀ ਦੀ ਆਵਾਜ਼ ਕਿਉਂ ਨਹੀਂ ਬੰਦ ਕਰਦੇ ਜੀ? ਰੋਜ਼ ਦੇ ਕਾਲਰ ਹੁੰਦੇ, ਰੋਜ਼ ਫੋਨ ਕਰ ਲੈਣਾ, ਇੰਨਾ ਸੈਂਸ ਵੀ ਨਹੀਂ ਜੀ। ਹਾਂ ਚਲੋ, ਹੋਰ ਪਈ ਜਾਂਦਾ ਸਰ, ਇਹ ਤੁਸੀਂ ਪਹਿਲੇ ਨੋਟ ਲਿਖਦੇ ਕਰੋ, ਲਾਈਨ ਇੱਕ ਥੱਲੇ ਹੀ। ਮਿਹਰਬਾਨੀ ਮਿਹਰਬਾਨੀ ਜੀ। ਅਮਰਿੰਦਰ ਟਿਵਾਣਾ ਜੁੜੇ ਨੇ, ਸਤਿੰਦਰ ਧਾਲੀਵਾਲ ਜੀ ਜੁੜੇ ਨੇ, ਤੁਸੀਂ ਆਨਰ ਹੋ ਜੀ। ਹੈਲੋ ਜੀ, ਸ਼ਰਮਾ ਸਾਹਿਬ ਸਵਾਗਤ। ਹਾਂਜੀ, ਸਤਿ ਸ਼੍ਰੀ ਅਕਾਲ ਟੋਣਾ ਸਰ। ਹਾਲਾਤ ਇਸ ਤਰ੍ਹਾਂ ਮਗਰਲੇ ਇੱਕ ਦੋ ਦਿਨਾਂ ਚ ਜਿਹੜੇ ਪਲਟੇ ਆ ਨਾ, ਤੁਸੀਂ ਇਹ ਦੇਖੋ ਕਿ ਜਿਹੜੀ ਭਾਜਪਾ ਸੀਗੀ ਉਹਨੂੰ ਤਾਂ ਇੱਕ ਤਰ੍ਹਾਂ ਜਿਹੜੇ ਪੰਜਾਬ ਦੇ ਲੀਡਰ ਆ ਉਹ ਤਾਂ ਤਕਰੀਬਨ ਭਾਜਪਾ ਨੇ ਖਤਮ ਕਰਤੇ ਆ। ਤੁਸੀਂ ਦੇਖ ਲਓ ਕਮਲ ਸ਼ਰਮਾ,
दूसरे अपने कालिया साहब सीगे दूसरे सीगे ये तो उन्होंने सब चाके गुठे लाते भी तो अड़ी पैसे जरूरत नहीं और ना ही कोई इन्हों की वैल्यू हैगी है और जेडे आने वाले भी उन्होंने है तुम देखो कि हूँ सनी देओल भावे पंजाब का जंप वाला है पर इनू पूरी 100% पंजाबी ते दूसरी गल है कि ये एरिए तो वाकफ नहीं लोगों के नेड़े होना तो दूर की गल है और दूसरी ये गल देख लो तुसी कि इन्हों लोगों नू पॉलिटिक्स संबंधी उड़ाला नहीं आता पर एक जिहड़ी नवे छोकरे होंगे नवी जनरेशन है वो ये मगर भजू भी बहुत इकट्ठ बहुत होया करूगा और बॉक्स के विचों की निकल रहा है ये कुछ कहने की गल नहीं गी और दूसरी जी आप गल जो बादल फैमिली लीए उन्होंने यह है कि बादल साहब वे कह रहे हैं ये भी लोग सानू कालिया झंडिया का ना दिखा वोट भावे सानू ना पा कालिया झंडिया च दसो दसो सदा की कसूर है और तुम ये देखो कि ये ये दोने जोड़े सुखबीर हो रही है ये बठिंडे तो फिरोजपुर के जाम हो जाएंगे और दूसरी जगह तो इन्हों जी तू तू मैं होनी है वो बहुत घट सुननी पेगी और हालात है जेडे अकालिया के तो है नहीं गे अकाली दे बीजेपी के और दूसरे जेडे आपस की किस तरह की खीर वंटते हैं बारे हजे कहना आसान नहीं लगता। मेहरबानी शर्मा साहब धन्यवाद। जस्सी तुगलवाला जुड़े ने दविंदर भुल्लर जुड़े ने बलवीर सिंह भाई जी नकोदर वाले जुड़े ने उन्हों का भी स्वागत तुम आना रहो जी। हैलो कॉल डिसकनैक्ट हो गई है जी माफ़ी चाहते अगले कॉलर का स्वागत एडवोकेट प्रितपाल सिंह सिद्धू जुड़े ने टीवी बंद करके जी प्लीज। हाँ जी सत श्रीकाल गुरु साहब जी भुल्लर साहब ਬੜੀ ਬਰਬਾਦੀ ਹੋਣੀ ਜਿਹੜਾ ਨੌਜਵਾਨ ਅੱਗੇ ਹੀ ਸਮਝਦੇ ਬਦਲਾਵ ਦੇ ਹੀਰੋ ਸਮਝਦੇ ਤਾਂ ਸੰਨੀ ਸਮਝਦੇ ਲਾਪੜ ਕੇ ਅੱਗੇ ਚਿੱਟੇ ਨਾਲ ਮਰ ਗਏ ਲੋਕ ਤੇ ਇਹਨਾਂ ਨੇ ਹੀਰੋ ਸਾਹ ਸਰਦੀਆਂ ਕਰਾ ਕਰਾ ਕੇ ਜਿਹੜਾ ਕੋਈ ਕੰਮ ਕਰਦਾ ਕੋਈ ਮੱਝ ਦਾ ਚੋਦਾ ਉਹਦੇ ਵੀ ਚੋਰੀ ਮਿਹਰਬਾਨੀ ਬਿਲਕੁਲ ਭੁੱਲਰ ਸਾਹਿਬ ਲੋਕਾਂ ਨੇ ਸੈਲਫੀਆਂ ਖਿੱਚ ਖਿੱਚ ਕੇ ਕਮਲੇ ਹੋ ਜਾਣਾ ਸਨੀ ਦੇ ਆਉਣ ਦੀ ਦੇਰ ਆ ਤੁਸੀਂ ਵੇਖੋ ਕਿਵੇਂ ਪਰ ਉਹਦੇ 'ਚ ਇਹ ਹੈ ਕਿ ਵੋਟ ਬੈਂਕ 'ਚ ਬਦਲਣ ਦੇ ਲਈ ਕਿਉਂਕਿ ਸੁਨੀਲ ਜਾਖੜ ਦਾ ਨਿੱਜੀ ਤੌਰ 'ਤੇ ਵਿਰੋਧ ਵੀ ਹੈਗਾ ਕਾਂਗਰਸ ਖੇਮੇ ਦੇ ਵਿੱਚੋਂ ਪ੍ਰਤਾਪ ਬਾਜਵਾ ਜਾਂ ਹੋਰ ਧਿਰਾਂ ਵੀ ਉਹਨੂੰ ਸਪੋਰਟ ਨਹੀਂ ਕਰਨਗੀਆਂ ਉੱਥੇ ਬੀਜੇਪੀ ਇਸ ਦਾ ਫਾਇਦਾ ਲਵੇਗੀ। ਤੁਸੀਂ ਆਨਰ ਹੋ ਜੀ ਲਖਵਿੰਦਰ ਕਿੰਗਰਾ ਜੀ ਜੁੜੇ ਨੇ। ਹੈਲੋ ਅਤੇ ਕਿਤੇ ਨਾ ਕਿਤੇ ਇਸ ਸਿਆਸੀ ਮੰਚ ਦੇ ਵਿੱਚ ਲੋਕਾਂ ਨੂੰ ਜਿਹੜਾ ਭੰਬਲ ਭੂਸੇ ਦੇ ਵਿੱਚ ਪਾ ਕੇ ਸਿਆਸਤਦਾਨ ਇਸ ਤਰ੍ਹਾਂ ਦੇ ਉਮੀਦਵਾਰ ਉਤਾਰ ਕੇ ਵੋਟਾਂ ਬਟੋਰਨ ਦੇ ਵਿੱਚ ਕਾਮਯਾਬ ਹੁੰਦੇ ਆਏ ਨੇ ਹੋ ਰਹੇ ਨੇ ਅਤੇ ਹੋਣਗੇ ਵੀ। ਪਹਿਲਾਂ ਅਕਾਲੀ ਦਲ ਨੇ ਵੀ ਕੋਸ਼ਿਸ਼ ਕੀਤੀ ਸੀ ਕਿ ਸਨੀ ਦਿਓਲ ਨੂੰ ਪਟਿਆਲਾ ਤੋਂ ਉਤਾਰਿਆ ਜਾਵੇ ਪਰ ਅਕਾਲੀ ਦਲ ਨੂੰ ਘਾਹ ਨਹੀਂ ਸੀ ਪਾਇਆ ਧਰਮਿੰਦਰ ਪਰਿਵਾਰ ਨੇ। ਬੀਜੇਪੀ ਵੱਡੀ ਪਾਰਟੀ ਹੈ ਕਈ ਮਾਇਲੇਜ ਉਹਨਾਂ ਨੂੰ ਬਾਲੀਵੁੱਡ ਦੇ ਵਿੱਚ ਵੀ ਮਿਲਦੀ ਹੈ ਸੈਂਸਰ ਬੋਰਡ 'ਚ ਮਿਲਦੀ ਹੈ ਸੋ ਉਸ ਪਰਿਵਾਰ ਨੇ ਵੀ ਆਪਣੀ ਪੋਲੀਟੀਕਲ ਮਾਇਲੇਜ ਵੇਖੀ ਹੈ ਕਿ ਸਾਡਾ ਫਾਇਦਾ ਕੀ ਹੈ। ਸੋ ਫਿਲਮਾਂ ਦੇ ਵਿੱਚ ਵੀ ਹੁਣ ਸਨੀ ਦਾ ਓਨਾ ਜਿਹੜਾ ਨਹੀਂ ਚਰਚਾ ਹੈਗੀ ਜਿਸ ਕਰਕੇ ਉਹਨੇ ਵੀ ਆਪਣੀ ਰਿਟਾਇਰਮੈਂਟ ਇੰਜੋਏ ਕਰਨ ਵੱਲ ਨੂੰ ਵਧਿਆ। ਸੋ ਬੀਜੇਪੀ ਨੇ ਬੜੇ ਸਤਿਕਾਰ ਦੇ ਨਾਲ ਉਹਨੂੰ ਘਰ ਬੁਲਾ ਕੇ ਟਿਕਟ ਦਿੱਤੀ ਹੈ ਅਤੇ ਫਿਰ ਇੱਦਾਂ ਦਾ ਸਤਿਕਾਰ ਛੱਡਦਾ ਕੌਣ ਹੈ। ਵੈਸੇ ਵੀ ਇਹ ਪਰਿਵਾਰ ਆਰੀਆ ਸਮਾਜੀ ਰਿਹਾ ਧਰਮਿੰਦਰ ਹੋਰਾਂ ਦਾ ਅਤੇ ਉਹਦੀ ਮਤੇਰ ਮਾਂ ਹੈ ਜਿਹੜੀ ਹੇਮਾ ਮਾਲਨੀ ਉਹ ਵੀ ਭਾਜਪਾ ਦੀ ਐੱਮ ਪੀ ਹੈ ਅਤੇ ਧਰਮਿੰਦਰ ਵੀ ਬੀਕਾਨੇਰ ਤੋਂ ਭਾਜਪਾ ਦੇ ਨੁਮਾਇੰਦੇ ਰਹੇ ਨੇ। ਸੋ ਇਸ ਦੌਰਾਨ ਜਿਸ ਤਰ੍ਹਾਂ ਸਲਮਾਨ ਹੈ ਸੋ ਇਹ ਵੱਡੀਆਂ ਪਾਰਟੀਆਂ ਨਾਲ ਜੁੜਨਾ ਇਹਨਾਂ ਸਿਆਸਤਦਾਨਾਂ ਦੇ ਨਾਲ ਨਾਲ ਇਹਨਾਂ ਸਿਨੇ ਸਟਾਰਾਂ ਦੀ ਵੀ ਮਜਬੂਰੀ ਹੋ ਜਾਂਦੀ ਹੈ। ਇੱਕ ਖੇਮਾ ਉਹਨਾਂ ਨੂੰ ਚੁਣਨਾ ਹੀ ਪੈਣਾ। ਹੰਸਰਾਜ ਹੰਸ ਨੂੰ ਟਿਕਟ ਮਿਲਿਆ ਅਤੇ ਉੱਧਰ ਉਹਦੇ ਕੁੜਮ ਨੇ ਜਿਹੜੇ ਦਲੇਰ ਮਹਿੰਦੀ ਭਰਾ ਉਹ ਭਾਵੇਂ ਕਾਂਗਰਸ 'ਚ ਨੇ ਪਰ ਉਹ ਵੀ ਹੁਣ ਆਪਣੇ ਇਸ ਕੁੜਮ ਦੀ ਇਮਦਾਦ ਦਿੱਲੀ ਤੋਂ ਕਰਨਗੇ। ਹੰਸਰਾਜ ਵੇਖੋ ਪੰਜਾਬ 'ਚ ਕੋਈ ਟਿਕਟ ਨਹੀਂ ਸੀ ਦੇ ਰਿਹਾ ਉਹਨੂੰ ਅਤੇ ਭਾਜਪਾ ਨਾਲ ਆੜੀ ਪਾ ਕੇ ਮਜ਼ਦੂਰ ਸਫਾਈ ਸੇਵਕ ਸੰਘ ਦਾ ਚੇਅਰਮੈਨ ਬਣ ਕੇ ਉਹ ਦਿੱਲੀ ਤੋਂ ਟਿਕਟ ਲੈ ਗਿਆ। ਸੋ ਇੱਥੇ ਇਸ ਤਰ੍ਹਾਂ ਦੀਆਂ ਤਿਕੜਮਬਾਜ਼ੀਆਂ ਚੱਲਦੀਆਂ ਨੇ। ਹਾਲਾਂਕਿ ਦਲਿਤ ਭਾਈਚਾਰੇ ਦੀ ਨੁਮਾਇੰਦਗੀ ਕਰਨ ਦਾ ਦਾਅਵਾ ਕਰਦਾ
पर किन्ने के दलित वीरां दे घरां च जाके उन्हें फ्री प्रोग्राम लगाए ने। सो कहण उत्ते जट जट दा भोलू नरैणे दा हुंदा, पर उह कहिंदे आ कि अमीर दी दा धर्म नहीं ते गरीब दी जात कोई नहीं हुंदी। सो इस करके सियासत दे विच कुछ चल रहा है। ਤੁਸੀਂ ਆਨਰ ਹੋ ਜੀ। ਹੈਲੋ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਸੇਖੋਂ ਜਲਾਲਾ ਵਾਂ ਜੀ। ਜੀ ਸੇਖੋਂ ਸਾਹਿਬ, ਕਿਸ ਤਰ੍ਹਾਂ ਦੀ ਸਥਿਤੀ ਲੱਗਦੀ ਹੈ? ਨਵੇਂ ਉਮੀਦਵਾਰ ਆ ਗਏ ਨੇ ਸੁਖਬੀਰ ਬਾਦਲ ਤੁਹਾਡੇ। ਨਹੀਂ ਜੀ, ਮੈਂ ਤਾਂ ਤੁਹਾਨੂੰ ਰੈਫਰੈਂਸ ਉਦੋਂ ਦੇਤਾ ਸੀ ਵੀ ਆ ਰਹੇ ਹਾਂ ਅਕਸਰ, ਮੈਨੂੰ ਕੱਲ ਵੀ ਜਾ ਹਫ਼ਤੇ ਤੋਂ ਜ਼ਿਆਦਾ ਹੋ ਗਏ ਉਹਦੇ ਇਕੱਠੇ ਸੀ ਇੱਕ ਤਾਂ। ਮੈਂ ਤਾਂ ਤੁਹਾਨੂੰ ਦਿੱਤਾ ਸੀਗਾ ਵੀ ਆ ਹੀ ਰਹੇ ਹੋ ਤਾਂ ਬਸ। ਸੇਫ ਸੀਟ ਹੈ ਉਹਨਾਂ ਦੇ ਵਾਸਤੇ ਇਹ, ਫਿਰ ਲੱਗਦਾ ਤੁਸੀਂ ਉਹਦੇ ਵੀ ਜ਼ਿਕਰ ਕੀਤਾ ਸੀ। ਹਾਂ ਜੀ, ਸੇਫ ਹੈ। ਇਹਦੇ 'ਚ ਇਹਨਾਂ ਨੂੰ ਡਬਲ ਫਾਇਦਾ ਹੋਏਗਾ ਕਿਉਂਕਿ ਅਕਾਲੀ ਦਲ 'ਚ ਮੁੜ ਕੇ ਆਕਸੀਜਨ ਮਿਲੇਗੀ, ਅਕਾਲੀ ਦਲ 'ਚ ਜਾਨ ਵੀ ਪੈਗੀ ਪਾਰਟੀ 'ਚ ਜੇ ਜਿੱਤਦੇ ਨੇ। ਬਿਲਕੁਲ ਇਸੇ ਨਾਲ ਹੀ ਪੈਗੀ, ਹੋਰ ਤਾਂ ਨਾ ਸੈੱਟ ਨਹੀਂ ਹੋਏ ਕੰਮ ਕਿਵੇਂ ਵੀ। ਕਿਉਂਕਿ ਇਹਦੇ ਦੋ ਸੀਟਾਂ ਕੱਢ ਜਾਂਦੇ ਨੇ, ਜਿਸ ਤਰ੍ਹਾਂ ਹਰਵਿੰਦਰ ਬਰਾੜ ਨੇ ਵੀ ਲਿਖਿਆ ਕਿ ਪੰਜਾਬ ਦੀ ਕਿਸੇ ਵੀ ਸੀਟ 'ਤੇ ਅਕਾਲੀ ਦਲ ਤੀਸਰੇ ਨੰਬਰ 'ਤੇ ਨਹੀਂ ਆਏਗਾ, ਪਹਿਲੇ ਦੋ 'ਚ ਇਹਨਾਂ ਦਾ ਮੁਕਾਬਲਾ ਹੁੰਦਾ ਰਹੇਗਾ। ਤੁਸੀਂ ਆਨਰ ਹੋ ਜੀ, ਮਿਹਰਬਾਨੀ ਸੇਖੋਂ ਸਾਹਿਬ, ਤੁਸੀਂ ਆਨਰ ਹੋ। ਅਗਲੇ ਕਾਲਰ। ਹਾਂਜੀ ਟਵਾਣਾ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਆਪਣਾ ਪੜ੍ਹਦੇ ਸੀ ਗੁਰਦਾਸਪੁਰ ਤੋਂ, ਤੁਸੀਂ ਵੀ ਦਿਖਾ ਰਹੇ ਹੋ ਸਨੀ ਦਿਓਲ ਨੂੰ ਟਿਕਟ ਦੇ ਦਿੱਤੀ ਬੀਜੇਪੀ ਨੇ, ਪਰ ਇਹ ਕੀ ਸੁਧਾਰ ਕਰਨਗੇ ਪੰਜਾਬ ਦਾ ਜੇ ਬਣ ਜਾਂਦੇ? ਅੱਗੇ ਵੀ ਆਪਣੇ ਬਹੁਤ ਜ਼ਿਆਦਾ ਐਕਟਰ ਖੜੇ ਆ ਇੱਥੇ ਆ ਕੇ, ਕੀ ਜੇ ਜਿੱਤ ਜਾਂਦੇ ਆ? ਜਿੰਨਾ ਕੁ ਮੈਂ ਕੋਈ ਕਾਂਗਰਸੀ ਨਹੀਂ ਹੈਗਾ, ਕੀ ਇਹ ਜੇ ਜਿੱਤ ਜਾਂਦੇ ਜਿੰਨਾ ਕੁ ਆਪਾਂ ਨੂੰ ਪਤਾ ਸੁਨੀਲ ਜਾਖੜ ਜੀ ਪੰਜਾਬ ਦੇ ਮੁੱਦੇ ਰੱਖਦੇ ਆ, ਕੀ ਸਨੀ ਦਿਓਲ ਉਹਨੇ ਰੱਖ ਸਕਣਗੇ? ਥੈਂਕ ਯੂ। ਦੇਖੋ, ਸਨੀ ਦਿਓਲ ਮੁੱਦੇ ਤਾਂ ਸ਼ਾਇਦ ਉਹਨਾਂ ਪੇਪਰ ਵਰਕ ਤਾਂ ਨਹੀਂ ਕਰ ਸਕਣਗੇ, ਪਰ ਆਪਣੇ ਇਲਾਕੇ 'ਚ ਜਿਸ ਤਰ੍ਹਾਂ ਵਿਜੇ ਸਾਂਪਲਾ ਨੇ ਏਅਰਪੋਰਟ ਲਿਆਂਦਾ, ਸੜਕਾਂ ਬਣਾਈਆਂ, ਹੋਰ ਕੰਮ ਕੀਤਾ, ਨਵਜੋਤ ਸਿੰਘ ਸਿੱਧੂ ਦੇ ਬਾਰੇ ਵੀ ਆਪਾਂ ਇਹ ਸੋਚਦੇ ਸੀ, ਈਵਨ ਮੈਂ ਵੀ ਇਸ ਗੱਲ ਦਾ ਧਾਰਨੇ ਸੀ ਕਿ ਇਹਨੇ ਐੱਮ ਪੀ ਬਣ ਕੇ ਬਹੁਤੀ ਕਾਰਗੁਜ਼ਾਰੀ ਨਹੀਂ ਦਿਖਾਈ ਪਾਰਲੀਮੈਂਟ 'ਚ, ਦੋ ਚਾਰ ਵਾਰ ਬੋਲਿਆ, ਇਲਾਕੇ 'ਚ ਰਿਹਾ, ਸਹੁੰ ਪੁਗਾਈ ਹੈ, ਉਨੀ ਦੇਰ 5 ਸਾਲ ਪਟਿਆਲੇ ਨਹੀਂ ਆਇਆ, ਆਪਣੇ ਸਹੁਰੇ ਦੇ ਭੋਗ 'ਤੇ ਵੀ ਨਹੀਂ ਸੀ ਆਇਆ ਕਿ ਮੈਂ ਅੰਮ੍ਰਿਤਸਰ ਨਾਲ ਵਾਅਦਾ ਕੀਤਾ ਮੈਂ ਪਟਿਆਲੇ ਪੈਰ ਨਹੀਂ ਪਾਵਾਂਗਾ। ਇਸ ਦੌਰਾਨ ਜਦੋਂ ਨਵਜੋਤ ਸਿੰਘ ਸਿੱਧੂ ਪੰਜਾਬ ਵਜ਼ਾਰਤ 'ਚ ਆਇਆ ਤਾਂ ਮੈਂ ਵੀ ਇਹ ਕਹਿੰਦਾ ਸੀ ਕਿ ਇਹ ਪੰਜਾਬ 'ਚ ਉਹਨਾਂ ਕੰਮ ਨਹੀਂ ਕਰ ਪਾਏਗਾ, ਪਰ ਜਾਂ ਤਾਂ ਉਹਦੀ ਬਾਦਲਾਂ ਨਾਲ ਕੋਈ ਨਿੱਜੀ ਰਾਂਝਾ ਜਾਂ ਕੁਛ ਵੀ ਹੈ, ਪੰਜਾਬ ਦੇ ਵਿੱਚ ਉਹ ਬਹੁਤ ਸਰਗਰਮ ਰਹਿ ਰਿਹਾ, ਈਵਨ ਸਟਾਰ ਪ੍ਰਚਾਰਕ ਹੈ, ਫਿਰ ਵੀ ਉਹ ਭਾਵੇਂ ਉਹ ਬੋਲੀਵੁੱਡ 'ਚ ਵੀ ਕੰਮ ਕਰਦਾ, ਕਮੈਂਟਰੀ ਵੀ ਕਰਦਾ, ਸ਼ੋਅ ਵੀ ਕਰਦਾ, ਹੋਰ ਵੀ ਉਹਦਾ ਬਿਜ਼ਨਸ ਛੋਟਾ ਮੋਟਾ ਹੈਗਾ, ਪਰ ਫਿਰ ਵੀ ਉਹ ਪੰਜਾਬ ਦੇ ਲਈ ਦੂਸਰੇ ਸਿਆਸਤਦਾਨਾਂ ਨਾਲੋਂ ਜ਼ਿਆਦਾ ਸਮਾਂ ਲੋਕਾਂ ਲਈ ਦੇ ਰਿਹਾ, ਲੋਕਾਂ ਦੇ ਕੰਮ ਕਰਾ ਰਿਹਾ। ਸੋ ਇਸ ਦੌਰਾਨ ਇਹ ਜਿਹੜਾ ਲੋਕਾਂ ਨੇ ਸੋਚਣਾ ਕਿ ਇੱਕ ਤਾਂ ਦੇਖੋ ਸਨੀ ਦਿਓਲ ਦੀ ਸ਼ਖਸੀਅਤ ਸਾਫ਼ ਹੈ, ਉਹਦੇ 'ਤੇ ਕੋਈ ਬਹੁਤੇ ਵਿਵਾਦ ਨਹੀਂ ਹੈਗੇ, ਕੇਸ ਨਹੀਂ ਹੈਗੇ, ਅਤੇ ਦੂਸਰਾ ਰੱਜਿਆ ਪੁੱਜਿਆ ਪਰਿਵਾਰ ਹੈ ਜੋ ਲੋਕ ਸੋਚਦੇ ਨੇ, ਇੱਕ ਜਰਨਲਿਸਟ ਦੇ ਤੌਰ 'ਤੇ ਮੈਂ ਸੋਚਦਾ, ਲੋਕਾਂ ਨੇ ਕਹਿਣਾ ਠੀਕ ਹੈ, ਇਹਦੇ ਜਿਹੜੇ ਇਹਦੇ ਰੋਲ ਨੇ ਜਿੰਨੇ ਵੀ ਕੀਤੇ ਨੇ ਫਿਲਮਾਂ 'ਚ ਭਾਵੇਂ ਬਾਰਡਰ ਹੈ ਜਾਂ ਕੁਛ ਹੈ, ਉਹ ਬੀਜੇਪੀ ਨੂੰ ਸੂਟ ਕਰਦੇ ਨੇ, ਪਾਕਿਸਤਾਨ ਨਾਲ ਜੋ ਉਹਨਾਂ ਨੇ ਫਿਲਮਾਂ ਆਈਆਂ ਇਹਦੀਆਂ, ਉਹ ਰੋਲ ਵੀ ਸਰਜੀਕਲ ਸਟ੍ਰਾਈਕ ਭਾਵੇਂ ਨਲਕੇ ਨਾਲ ਹੀ ਕਰੇ, ਉਹ ਵੀ ਲੋਕਾਂ ਨੂੰ ਰਾਸ ਆ ਰਿਹਾ। ਸੋ ਇਸ ਕਰਕੇ ਮੋਦੀ ਦੀ ਟੀਮ ਦੇ ਇਹ ਸਨੀ ਦਿਓਲ ਸੂਟ ਬੈਠਦਾ, ਗੁਰਦਾਸਪੁਰ ਦੇ ਵਿੱਚ ਹਿੰਦੂ ਵੋਟ ਬਹੁਤ ਜ਼ਿਆਦਾ ਹੈ, ਜਿਸ ਕਰਕੇ ਸਨੀ ਦਾ ਫਿਊਚਰ ਸੇਫ ਹੈ। ਕੰਮ ਕਰਾਉਣ ਦੀ ਜਿਹੜੀ ਗੱਲ ਹੈ ਉਹ ਇਹ ਹੈ ਕਿ ਜੇ ਐੱਮ ਪੀ ਦੀ ਪ੍ਰਧਾਨ ਮੰਤਰੀ ਨਾਲ ਬਣਦੀ ਉਹਦੀ ਪਾਰਟੀ ਆ ਜਾਂਦੀ ਹੈ ਤਾਂ ਐੱਮ ਪੀ ਬਹੁਤ ਸਾਰੇ ਕੰਮ ਆਪਣੇ ਹਲਕੇ 'ਚ ਕਰਾ ਦਿੰਦਾ, ਉਹ ਪੇਪਰ ਵਰਕ 'ਤੇ ਹੁੰਦੇ ਨੇ, ਉਹਦੇ ਨਾਲ ਜਾ ਕੇ ਨਹੀਂ ਕਿ ਗਲੀਆਂ ਨਾਲੀਆਂ ਤੁਸੀਂ ਖੁਦ ਵੇਖੋ, ਕਿਉਂਕਿ ਉਹਨੂੰ ਐੱਮ ਐੱਲ ਏ ਦੀ ਤਰ੍ਹਾਂ ਬਹੁਤਾ ਵਿਚਰਨ ਦੀ ਜ਼ਰੂਰਤ ਨਹੀਂ, ਵੱਡੇ ਪ੍ਰੋਜੈਕਟ ਅਗਰ ਉਹ ਲਿਆਉਂਦਾ ਹੈ, ਛੋਟੇ ਮੋਟੇ ਕੰਮ ਤਾਂ ਉਹਦੇ ਛੋਟੇ ਫੀਲੇ ਹੀ ਕਰਾ ਦਿੰਦੇ ਨੇ, ਵੱਡੇ ਪ੍ਰੋਜੈਕਟ ਜੋ ਆਪਣੇ ਇਲਾਕੇ ਲਈ ਲੈ ਆਉਂਦਾ ਕੋਈ ਵੀ ਐੱਮ ਪੀ ਤਾਂ ਉਹਦਾ ਫਿਊਚਰ ਸੇਫ ਹੈ, ਪਰ ਗੁਰਦਾਸਪੁਰ ਤੋਂ ਖੰਨਾ ਕੁਛ ਨਹੀਂ ਸੀ ਕਰਾ ਸਕਿਆ। ਤੁਸੀਂ ਆਉਣੇ ਰਹੋ ਜੀ, ਪਰ ਫਿਰ ਵੀ ਲੋਕ ਜਿਤਾਉਂਦੇ ਰਹੇ ਖੰਨਾ ਨੂੰ, ਤੁਸੀਂ ਆਉਣੇ ਰਹੋ ਜੀ। ਸਵਾਗਤ ਬਾਈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਟਵਾਣਾ ਸਾਹਿਬ। ਸਤਿ ਸ਼੍ਰੀ ਅਕਾਲ। ਅਸੀਂ ਜੀ ਪੰਜੇ ਵਾਲਾ ਮਾਲਾ ਤੋਂ ਰੇਸ਼ਮ ਸਿੰਘ ਬੋਲਦਾ ਜੀ ਮੈਂ। ਹਾਂ ਰੇਸ਼ਮ ਸਿੰਘ ਜੀ, ਕੀ ਸਥਿਤੀ ਹੈ ਤੁਹਾਡੇ ਹਲਕੇ ਦੀ? ਸਾਡੀ ਸਥਿਤੀ ਹੈ ਜੀ, ਮੈਂ ਤਾਂ ਖੇਰ ਪੈ ਗਿਆ ਤੇ ਛੋਲਿਆਂ ਦੀ ਟ੍ਰੇਨਿੰਗ ਪਈ ਜਾਂਦਾ ਜੀ। ਅੱਛਾ ਅੱਛਾ, ਤੇ ਕੀ ਵਿਸ਼ਾ ਜੀ ਅੱਜ ਦਾ? ਅੱਛਾ, ਛੋਲਿਆਂ ਦਾ ਦੱਸੋ ਕੀ ਹਾਲਾਤ ਨੇ, ਝਾੜ ਝੂੜ ਕਿਵੇਂ ਰਿਹਾ ਛੋਲੇ? ਛੋਲੇ ਠੀਕ ਹੈ ਜੀ, ਵਧੀਆ ਬਾਗ ਸੀਗੇ ਤੇ ਠੀਕ ਹੈ। ਅੱਛਾ, ਤੇ ਸਾਡੇ ਖੁਸ਼ੀ ਦੀ ਗੱਲ ਇਹ ਜੀ, ਸਾਡੇ ਮਤਲਬ ਕੱਲ ਸੁਖਬੀਰ ਬਾਦਲ ਜੀ ਪਿੰਡ ਆਏ ਸੀ ਬੰਨੀ ਵਾਲੇ ਮਹੱਲੇ, ਸਾਡੇ ਪਿੰਡ ਤੋਂ ਸ਼ੁਰੂ ਕੀਤਾ ਉਹਨਾਂ ਨੇ, ਮਤਲਬ ਇੱਥੇ ਚੋਣ ਪ੍ਰਚਾਰ ਫਿਰੋਜ਼ਪੁਰ ਤੋਂ ਜਿਹੜਾ। ਲੋਕਾਂ 'ਚ ਉਤਸ਼ਾਹ ਹੈ ਸੁਖਬੀਰ ਨੂੰ ਲੈ ਕੇ ਜਾਂ ਘੁਬਾਏ ਨਾਲ? ਬਿਲਕੁਲ ਬਿਲਕੁਲ, ਇਹ ਤਾਂ ਇੱਥੇ ਲਿਖ ਲਓ, ਮਤਲਬ ਵੀ ਪੂਰਾ ਜੀ ਇੱਥੇ ਤਾਂ ਜਿੱਤ ਹੈ ਤੇ ਪੰਜਾਬ ਦਾ ਬਾਕੀ ਨਹੀਂ ਪਤਾ। ਅੱਛਾ ਹਾਂਜੀ, ਇਹ ਤਾਂ ਪੂਰਾ 100% ਮਤਲਬ ਇੱਥੋਂ ਕਲੀ ਵਾਲਾ ਕੰਮ, ਮਤਲਬ ਯਾਰੀ ਹੈ ਛੋਲਿਆਂ ਦਾ, ਵੱਢ ਨਹੀਂ ਨਭਾਓਗੇ ਇਹਦਾ ਮਤਲਬ। ਯਾਰੀ ਹੈ ਤਾਂ ਹੀ ਤਾਂ ਕੀ ਨਹੀਂ,
अच्छा ये दसो है क्यों कहते ने यार यारी है छोलिया का वड नहीं छोलिया का वड कोई खास हों मेहरबानी चलो असि भी छोलिया रोटिया खावे आए थे वाल कद पर ना हो मेरे चंद्रे जेठ दे छोले कदे ना क्या साग तोड़ ल कई जेठ कब्बे होंगे ने साग भी नहीं देंगे भरजाइया उजड़िया भरजाइया वली जिन्हों के जेठ तुम ऑनर हो जी मुंडे भी स्टूडियो हसी जाते हैं क्योंकि बहुत वधिया डाइट है छोलियां की मिस्सी रोटी मिले नाल गंढा मिले गुड़ की रोड़ी मिले सो क्या ही बातें ने आ जिहड़ा राजा बड़ेंग है ना वह भी राम सरन के घर गया बादल पिंड तो वह बेचारे रोज़ दाल नाल मातड़ सारदे सी उदे उन्होंने भी पनीर तो छोलूआ बनाया सो अजकल हरे छोलियां की जिहड़ी सब्जी बनती है जिन्होंने छोलूआ कहिंदे ने वो तोड़ना तो बहुत औखा है जिहड़ियां शहरी औरतां ने उदों तोड़िया तड़ाया लेके आउंदियां ने पर वो स्वाद बहुत हुंदा हरे छोले तुसीं आ नहरो जी सत श्री अकाल टवाणा साहब दविंदर सिंह भुल्लर बेनती करदे जी जी भुल्लर साहब स्वागत है और सुनाओ जी सारे इन्हां लोकां दा कोई दीन नहीं कोई मजहब नहीं इन्हां तों हुण जी विजय सांपला दा ही वेख लो तुसीं विरोध हो रहा लोकल लीडर कर रहे ने लोकां दे मसलियां नाल कोई नहीं आपदी टिकट दा ही इन्हां नूं धन्नवाद जी मेहरबानी भुल्लर साहब दो हरफी गल तुसीं कीती है कि होरां नूं होर उहदी इन्ने नूं लगोर उहदी सो विजय सांपला उहनां ने चौकीदार वी ला के ठाह मारिया इन्ने क चौकीदार ने हुण जिस तरह अडवाणी होरां दी सुषमा स्वराज जां इह लोक हाशी ते जाई जा रहे ने विजय सांपला वर्गा केंद्रीय वजीर टिकट लई तड़फ रहा सो ये हालात ने इहनां दे इहनां नूं टिकट जां अपने अगे नाल मतलब है पार्टी नाल भी ये लोग वफादारी फिर नहीं करते सो बीजेपी दे विच इह है इह पता नहीं किहदी टिकट कट दवे अडवाणी वर्गा लोह पुरश मोम बनाता सो इत्थे मतलब इहनां दा जिहड़ा पैटर्न ना आर एस एस दा बहुत खतरनाक है पार्टी प्रति भी लोगों प्रति भी यह नहीं पता कि पत्ता किमें साफ कर दे इन दे जड़े थिंक टैंकर ने ना 150-200 IAS ऑफिसर जड़े हिंदुत्व का एजेंडा लैके चल रहे हैं पता नहीं की रणनीति करते हैं देखो अगले चप्पलां चटते मर जाते हैं तो ये लोग जुत्ती नाल झाड़ के वह मारते हैं सांपला झाड़िया होर किन्ने लोग झाड़े ने अडवाणी वर्गे बंदे झाड़ दते ने तुसी वेखो तो सुषमा स्वराज भी टारगेट पर है तुसी ऑनर हो जी हैलो जी स्वागत देखो महाराज की बेदबी भी कराई है गोलियां भी चलवाइया ने तो हम देख रहा कि सा ज्यादा लाइक करते ने के महाराज रिस्पेक्ट करते ने गुरु ग्रंथ साहब नू मन्नर जी देखो बेअदबी जिहड़ा मुद्दा हौली हौली लोकां नू भुल रहा है बेअदबी मामले ने अकाली दल का नुकसान बहुत किया है तो बेअदबी का कलंक अकाली दल तो कित ना कित किसी ना किसी रूप दे विच रहेगा पर हौली हौली जिस तरह लग रहा ना कि यह जड़ा मामला हौली हौली लोग भुला रहे हैं लोग सोच रहे हैं कि विरोधियों ने कराई है ये तो एवें फस गए हैं सो इस दौरान भावें करवाण वाले होर सी उही डेरा प्रेमी मुड़ के फड़े गए हैं इस मामले पर यह है कि अकाली दल ने कार्रवाई नहीं की सुमेर सिंह सैनी वर्गे अफसर बाद च बदले इस तरह के विवादित अफसर नूं DGP बनाए जाने ते ही सवाल खड़े हुंदे सन सो इस दौरान सो लगता है कि दो सीटां काफ़ी सेफ ने अकाली दल वास्ते इस करके सुखबीर ने रिस्क लिया हालांकि उहदे ते कोई बंदिश नहीं सी हरसिमरत ने तो चलो खड़ना ही सी सुखबीर दे कोई बंदिश नहीं सी कि वह उम्मीदवार बने पर फिर भी उम्मीदवार बनया तां जो पार्टी लई अपनी कुरबानी करके जो जित जांदा तां वी फायदा जे हार जांदा तां वी वोटरां नूं उत्साह मिलेगा सो उन्होंने अपनी पार्टी च जान पाउण दे लई ये जोखम लिया
ਤੁਸੀਂ ਆਨ ਐਰ ਹੋ ਜੀ। ਹੈਲੋ, ਪਰ ਟੀ ਵੀ ਦੀ ਆਵਾਜ਼ ਬੰਦ ਕਰੋ ਬ੍ਰਦਰ, ਨਹੀਂ ਤਾਂ ਕਾਲ ਅਗਲੀ ਲੈਣੀ ਪੈਣੀ ਹੈ। ਅਗਲੇ ਕਾਲਰ ਵੱਲ ਵੱਧਦੇ ਹਾਂ ਜੀ। ਸੋ ਮੇਰੀ ਬੇਨਤੀ ਹੈ ਕਿ ਪਲੀਜ਼ ਟੀ ਵੀ ਦੀ ਆਵਾਜ਼ ਬੰਦ ਕਰਕੇ ਜੁੜਿਆ ਕਰੋ। ਨਵੇਂ ਕਾਲਰ ਕੁਛ ਪੰਜਾਬ ਤੋਂ ਜੁੜਦੇ ਨੇ, ਉਹਨਾਂ ਕੋਲੋਂ ਇੱਕ ਕੁਤਾਹੀ ਹੋ ਜਾਂਦੀ ਹੈ, ਲਾਪਰਵਾਹੀ ਹੋ ਜਾਂਦੀ ਹੈ। ਸੋ ਬੇਨਤੀ ਹੈ ਕਿ ਜਦੋਂ ਤੁਹਾਡੀ ਕਾਲ ਆ ਜਾਂਦੀ ਹੈ ਸਟੂਡੀਓ 'ਚ, ਅਤੇ ਉਸ ਤੋਂ ਬਾਅਦ ਤੁਸੀਂ ਟੀ ਵੀ ਤੋਂ ਦੂਰ ਹੋ ਜਾਇਆ ਕਰੋ। ਅੱਜ ਕੱਲ੍ਹ ਤਾਂ ਸੈੱਲਫੋਨ 'ਤੇ ਕਰਦੇ ਹੋ ਸਾਰੇ, ਲੈਂਡਲਾਈਨ ਦਾ ਤਾਂ ਜ਼ਮਾਨਾ ਹੀ ਨਹੀਂ ਰਿਹਾ ਹੁਣ। ਤੁਸੀਂ ਆਨਰ ਹੋ ਜੀ। ਹੈਲੋ, ਹਾਂਜੀ ਰਵਾਲ ਸਾਹਿਬ, ਸਤਿ ਸ਼੍ਰੀ ਅਕਾਲ। ਭੋਲਾ ਸਿੰਘ ਜੀ, ਕੀ ਹਾਲ ਹੈ ਬਠਿੰਡੇ ਦੇ? ਹੈਲੋ, ਚੱਲੀ ਜਾਂਦਾ। ਹਾਂਜੀ, ਖੈਰਾ ਸਾਹਿਬ, ਕੱਲ੍ਹ ਆਪਣੇ ਕਿਆ ਗੱਡੀਆਂ ਲੈ ਕੇ ਆ ਗਿਆ ਸਾਡੇ ਪਿੰਡ, ਉੱਧਰ ਸਿਮਰਤ ਕੌਰ ਖੜੀ ਹੋ ਗਈ ਹੁਣ। ਹੁਣ ਇਹ ਤਾਂ ਜਿੱਤਣਾ ਤੈਨੂੰ ਹੁਣ ਕੋਈ ਪਤਾ ਨੀ ਲੱਗਦਾ ਜੀ ਕਿਹੜਾ। ਬੀਬੀ ਬਰਜਿੰਦਰ ਕੌਰ ਦਾ ਚਰਚਾ ਘੱਟ ਗਿਆ, ਹਰਸਿਮਰਤ ਦੇ ਖੜੀ ਹੁੰਦੇ ਹੀ ਮੁਕਾਬਲਾ ਦੋਨਾਂ 'ਚ ਹੀ ਲੱਗਦਾ। ਦੋਨਾਂ 'ਚ ਹੀ ਹੋ ਗਿਆ ਜੀ, ਐਂ ਲੱਗਦਾ ਵੀ ਖੈਰਾ ਸਾਹਿਬ ਤੇ ਇਹੀ ਹੋ ਗਏ ਦੋਨੇ। ਖਹਿਰਾ ਸਾਹਿਬ ਨੇ ਤਾਂ ਪਹਿਲਾਂ ਕਾਫੀ ਲੀਡ ਕੀਤੀ ਹੈ, ਹੁਣ ਤਾਂ ਮੇਰੇ ਖਿਆਲ ਨਾਲ ਤਿੰਨਾਂ ਦੀ ਚਰਚਾ ਜ਼ਿਆਦਾ ਰਹੇਗੀ। ਆਮ ਆਦਮੀ ਪਾਰਟੀ ਤੇ ਚੌਥੇ ਨੰਬਰ ਤੇ ਆ ਗਈ ਜਾਂਦੀ ਹੈ ਜੀ। ਬਾਕੀ ਮੈਂ ਤੁਹਾਨੂੰ ਸਾਹਿਬ ਰਾਤ ਦੇਖਿਆ ਵਧੀਆ ਰਵੀਸ਼ ਕੁਮਾਰ ਦਾ ਟੈਲੀਵਿਜ਼ਨ ਤੇ ਪ੍ਰੋਗਰਾਮ, ਜਿਹੜਾ ਇਹਨਾਂ ਨੇ ਆਰਐਸਐਸ ਵਾਲੇ ਨੇ ਮਰਵਾਇਆ ਸੀ ਬੰਦਾ, ਉਹਦਾ ਇਹਨਾਂ ਨੇ ਫਾਈਲ ਹੀ ਬੰਦ ਕਰਤੀ ਸੀ। ਜੀ ਧੰਨਵਾਦ। ਅਗਲੇ ਕਾਲਰ ਵੱਲ ਵੱਧਦੇ ਹਾਂ ਜੀ, ਤੁਸੀਂ ਆਨਰ ਹੋ। ਦੋ ਤਿੰਨ ਸੀਟਾਂ 'ਤੇ ਬੜਾ ਦਿਲਚਸਪ ਮੁਕਾਬਲਾ ਰਹੇਗਾ, ਸੁਖਵੀਰ ਬਾਦਲ ਦੀ ਸੀਟ ਅਤੇ ਬੀਬੀ ਖਾਲੜਾ ਦੀ ਸੀਟ ਅਤੇ ਨਾਲ ਨਾਲ ਬਠਿੰਡਾ ਸੀਟ। ਇਹਨਾਂ ਸੀਟਾਂ 'ਤੇ ਤਾਂ ਸੱਟਾ ਸੁੱਟਾ ਵੀ ਲੱਗੇਗਾ, ਸਟੋਰੀ ਉਦੋਂ ਹੀ ਆ ਜਾਂਦੇ ਆ ਲੈ ਕੇ ਕਿ ਕੌਣ ਜਿੱਤ ਰਿਹਾ। ਅਤੇ ਕਿਤੇ ਨਾ ਕਿਤੇ ਪਟਿਆਲਾ ਤੋਂ ਵੀ ਚਰਚਾ 'ਚ ਰਹੇਗੀ, ਪਰ ਪਟਿਆਲਾ 'ਚ ਇਹ ਹੈ ਨਾ ਕਿ ਕਾਂਗਰਸੀ ਹੀ ਕੈਪਟਨ ਸਾਹਿਬ ਨੂੰ ਦਵਾਈ ਦੇਣਾ ਚਾਹੁੰਦੇ ਨੇ, ਕਿਉਂਕਿ ਕਾਂਗਰਸ 'ਚ ਕੋਡ ਵਰਡ ਮਿਲ ਰਿਹਾ। ਕਹਿੰਦੇ ਜੇ ਕਪਤਾਨ ਸਾਹਿਬ ਤੋਂ ਕਿਸੇ ਨੇ ਸਮਾਂ ਲੈਣਾ ਹੁੰਦਾ ਨਾ, ਉਹ ਕਹਿੰਦੇ ਆ ਜੀ ਕਪਤਾਨ ਸਾਹਿਬ ਦਵਾਈ ਲੈਣੀ ਸੀ, ਤੁਹਾਨੂੰ ਮਿਲਣਾ ਸੀ, ਵੀ ਬਹੁਤ ਜ਼ਰੂਰੀ ਕੰਮ ਹੈ। ਅਤੇ ਹੁਣ ਕਾਂਗਰਸੀਏ ਨੂੰ ਕੈਪਟਨ ਸਾਹਿਬ ਦਵਾਈ ਦਿੰਦੇ ਨਹੀਂ, ਕਿਉਂ ਤਾਂ ਆਪ ਹੀ ਦਵਾਈਆਂ ਜ਼ਿਆਦਾ ਲੈਂਦੇ ਆ, ਬਾਹਰਲੀਆਂ ਦਵਾਈਆਂ ਲੈਂਦੇ ਆ। ਇਸ ਦੌਰਾਨ ਕਾਂਗਰਸੀਏ ਕਿਤੇ ਨਾ ਕਿਤੇ ਕਹਿੰਦੇ ਆ ਵੀ ਇਸ ਵਾਰੀ ਕੈਪਟਨ ਸਾਹਿਬ ਨੂੰ ਅਸੀਂ ਦਵਾਈ ਦੇਣੀ ਹੈ। ਕਾਂਗਰਸੀਆਂ ਦੇ ਵੀ ਜਿਹੜੇ ਕੈਂਡੀਡੇਟ ਨੇ, ਭਾਵੇਂ ਮਦਨ ਲਾਲ ਜਲਾਲਪੁਰ ਹੋਵੇ, ਹਰਦਿਆਲ ਸਿੰਘ ਕੰਬੋਜ ਹੋਵੇ, ਇਹ ਪੈਟ ਵਰਕਰ ਨੇ ਕਾਂਗਰਸ ਦੇ ਸ਼੍ਰੀਮਤੀ ਪਰਨੀਤ ਕੌਰ ਦੇ। ਇਹ ਦੋਨੋਂ ਨੇਤਾ ਵੀ ਓਨੇ ਸਰਗਰਮ ਨਹੀਂ ਹੈ। ਸੋ ਇਸ ਕਰਕੇ ਜੋ ਨੇਤਾਵਾਂ ਦੇ ਕੰਮ ਨਹੀਂ ਹੋ ਰਹੇ, ਕਾਂਗਰਸੀ ਵਰਕਰਾਂ ਦੇ ਕੰਮ ਨਹੀਂ ਹੋ ਰਹੇ, ਕਪਤਾਨ ਸਾਹਿਬ ਪੰਜਾਬ 'ਚ ਪੈਰ ਪਾ ਹੀ ਨਹੀਂ ਰਹੇ, ਕੱਲ੍ਹ ਵੀ ਉਹ ਅੰਮ੍ਰਿਤਸਰ ਨਹੀਂ ਗਏ, ਚੋਪਰ ਨਹੀਂ ਮਿਲਿਆ ਉਹਨਾਂ ਨੂੰ ਜਿਹੜਾ ਔਜਲਾ ਦੀ ਟਿਕਟ ਨੋਮੀਨੇਸ਼ਨ ਭਰਾਉਣ ਜਾਣਾ ਸੀ। ਸੋ ਉਸ ਦੌਰਾਨ ਕੈਪਟਨ ਸਾਹਿਬ ਦੀ ਗੈਰ ਹਾਜ਼ਰੀ ਕਿਤੇ ਨਾ ਕਿਤੇ ਕਾਂਗਰਸੀਆਂ ਨੂੰ ਵੀ ਕੈਪਟਨ ਦੇ ਗੈਰ ਬਣਾ ਰਹੀ ਹੈ, ਉਹ ਵੀ ਗੈਰ ਹਾਜ਼ਰ ਰਹਿਣਾ ਚਾਹੁੰਦੇ ਨੇ ਹੁੰਦਿਆਂ ਸੁਣਦਿਆਂ। ਉਹਦਾ ਫਾਇਦਾ PDA ਨੂੰ ਅਤੇ ਅਕਾਲੀਆਂ ਨੂੰ ਮਿਲੇਗਾ। ਸੋ ਇਸ ਦੇ ਨਾਲ ਹੀ ਵਕਤ ਤੁਹਾਡੇ ਤੋਂ ਵਿਦਾਇਗੀ ਦਾ। ਬਹੁਤ ਸਾਰੇ ਸੱਜਣਾਂ ਦੇ ਕਮੈਂਟ ਆਏ, ਮੈਂ ਅੱਜ ਪੜ੍ਹ ਤਾਂ ਨਹੀਂ ਸਕਾਂਗਾ, ਪਰ ਫਿਰ ਵੀ ਕੱਲ੍ਹ ਫਿਰ ਮਿਲਣ ਦੇ ਵਾਅਦੇ ਨਾਲ ਮੈਂ ਪਰਮਿੰਦਰ ਸਿੰਘ ਟਿਵਾਣਾ ਆਪ ਸਭ ਸੱਜਣਾਂ ਤੋਂ ਇੱਥੇ ਹੀ ਆਗਿਆ ਚਾਹਾਂਗਾ। ਧੰਨਵਾਦ, ਸਤਿ ਸ਼੍ਰੀ ਅਕਾਲ। ਅਤੇ ਨਾਲ ਹੀ ਸਭ ਤੋਂ ਪਹਿਲਾਂ ਵੀਡੀਓ ਦੇਖਣ ਲਈ ਬੈੱਲ ਆਈਕਨ ਵਾਲੇ ਬਟਨ 'ਤੇ ਕਲਿੱਕ ਕਰੋ।